अमरदास गुरु हृदय त्यावं जी हृदय श्री गुरु रामदास गुण गुरु अर्जन बिघ्नन के नाशक बिघ्नन हर गोबिंद शुभ मत पर श्री हर राय नमो कर जोरी नमो कर जोरी श्री हर कृष्ण मनाओ बहोरी तेग बहादुर परम कृपाला जी परम कृपाला श्री गुरु गोबिंद सिंह विसाला हरों तरा पर पुन पुन सीसा वाहिगुरु पुन पुन सीसा बंदो बार बार जग एक अंकारा सतगुरु तेह प्रसाद सच वाहिगुरु जी की फतेह है विघ्न विनाशन जिसमें अमृत ज्ञान है माणक भगत वैरा गुरु ग्रंथ साहिब उदद बंदों कर कहां बुद्ध प्रभ तुच्छ हमारी बरनस मेहमान जो तिहारी हम ना सकत कर सिफत तुम्हारी आप लिहो तुम कथा सुधारी हम ना सकत कर सिफत तुम्हारी आप लिहो तुम कथा सुधारी सतनाम श्री वाहेगुरु साहिब जीओ दोहरा जोरावर सिंह नाम धार सुन हरख्यो परवार उत अजीत सिंह खेल ते भूखन शब्द सो धार वाहेगुरु जी का खालसा वाहेगुरु जी की फतेह गरीब नवाज सच्चे पातशाह महाराज दी साजी नवाजी होई गुरु रूप गुरु खालसा साध संगत जी आप जी अत्यंत वडभागे हो जो गुरु की पावन पवित्र हजूरी विच विराजमान हो के अपने जीवन दा लाहा प्राप्त कर रहे हो मस्तक लगे साध रेन वडभाग जिन्हां दे बहुत वड्डे भाग हुंदे हन उन्हां दे मत्थे सतसंगत दे चरणां दी तोड़ी लगदी है और गुरु की पावन कथा कीर्तन हरी जस सरवण करन दा सुभाग प्राप्त हुंदा है। महाराज साहब जी ने अपार बख्शिश कृपा कीती है जो श्री कलगीधर पिता जी दा पावन इतिहास लड़ीवार आप जी सरवण कर रहे हो सतगुरां दे ग्रह विखे साहबजादियां ने जन्म लिया है चार साहबजादे कर्म करके असी जानते हाँ वड्डे बाबा अजीत सिंह जी बाबा जुझार सिंह जी बाबा जोरावर सिंह जी और बाबा फतेह सिंह जी भाई साहब भाई संतोख सिंह जी और ने दूसरे साहबजादे का नाम जोरावर सिंह लिखा है। इसका कारण यह है कि पहले पुरातन इतिहास ग्रंथ हैं गुरबिलास गुरशोभा उन्हां विच भी इसे तरह कर्म आउंदा है। सो विद्वानां दे इस संबंध विच मतभेद बने कारण यह बनिया कि एक तरखाणा दा लड़का सी जिस दा नाम सी जोरावर सिंह ये पठाणा दी बसी दा रहण वाला भाई नथू दा पुत्र सी और दसवें पातशाह दे कोल श्री आनंदपुर साहब रहिंदा सी और साहबजादियां नाल घुलदिया होया एक वारी इन्हें साहबजादे नूं ढा लिया ते महाराज ने बचन कीता ये भी मेरा जोरावर सिंह है
उस दिन तो उन्हों भी सारे गुरु का पुत्र जान लग पे, क्योंकि संगत महाराज के हर एक बचन सत करके जान दिया सन। सो ओ जड़ा जोरावर सिंह तखाणा का पुत्र सी, जदों श्री आनंदपुर साहब छड़िया रोपड़ तो महाराज सच्चे पातशाह चमकौर वल गए हैं, जंग युद्ध होया है उस समय विच वह जख्मी हालत विच उतों निकल के उगाणी पिंड जो राजपुरे दे कोल है, उगाणा उगाणी जिथे नौवें पातशाह और दसवें पातशाह भी आए हैं, उस उगाणी पिंड दे विच जानकी प्रसाद नाम दे उदासी महात्मा रहिंदे सन, जो वैदिक विद्या भी जानदे सन। उन्हां दे कोल आ गया बाबा जानकी प्रसाद जी ने उस नौजवान का इलाज किया। वो ठीक होकर महाराज नूं दमदमे साहब साबों की तलवंडी जा के मिलिया, क्योंकि गुरु साहब जी दे उस वेले चारे पुत्र शहीद हो चुके सन, वह भी गुरु का पुत्र खवांदा सी, इस करके गुरु की फौज के नाल ही वह हजूर साहब नूं चलिया। जदों चित्तौड़गढ़ के किले के कोल पहुँचे तो जोरावर सिंह ने भाई मान सिंह ते होर कुछ सिंघां ने गुरमता किया कि चल के किला वेख के आईए। जोरावर सिंह अपने नाल पांच सत गड़वई सिंह लै के ओ गढ़ा जो चमको चित्तौड़ का किला है, गढ़ चित्तौड़ है, उन्हूं वेखण वास्ते गया और जदों वड्डे दरवाजे ते पहुँचया तो जिहड़े उस किले दे पहरेदार सन उन्होंने आख्या भी शस्त्र ला के अंदर जाना है। ये कहन लगे सिंह भी असी तो शस्त्र कदी उतारते नहीं, क्योंकि सानू तो महाराज ने शस्त्र गुरपीर दसे अस कृपान खंडो खड़ग तुपक तवरिया तीर सैफ सरोही सहती यह हमारे पीर, असी अपने शस्त्र नहीं उतारांगे। इस गल तो झगड़ा हो गया ते दरवाजे दे विच ही जंग होया। चमकौर दे चित्तौड़ दे किले दे दरवाजे विच इह कुछ सिंह जोरावर सिंह समेत शहीदी पा गए सन। महाराज ने आप इन्हां दा संस्कार नर्मदा ते उत्थे करके फिर अगे चाले पाए सन। सो ये कथा इतिहासक ग्रंथां चों मिलदी है, इस करके कुरबिला पहला जो ग्रंथ महाराज दसवें पातशाह दी जीवनी बारे लिखिया होया मिलदा गुरसोभा, उन्हों भी भुलेखा लगा ते इस करके नाम जोरावर सिंह दूजे साहबजादे का प्रसिद्ध होया भी उस चमकौर के जंग विच सीगा। पर असल जो पुरातन इतिहास है जो चलिया आ रहा है, अजकल रवायत भी प्रचलित है कि दूसरे साहबजादे का नाम जुझार सिंह सी, तीसरे का नाम जोरावर सिंह सी। सो ये जो साडे इतिहास विच विद्वान जना नू ये भुलेखा पिया है, सो ये साध संगत जी बहुता शंके वाला कोई कारण नहीं है। साहबजादे चार ही सन सतगुरों के और चारे साहबजाद नाम भी ये सन, अजीत सिंह, जुझार सिंह, जोरावर सिंह, फतेह सिंह। दो चमकौर के जंग शहीद हो गए तो दो सरहद दियाँ दीवारों में शहीद हो गए। कविराज भाई संतोख सिंह जी कथा अगे बयान कर रहे ने, मन बिरतियां पातशाह दे चरणा जोड़ के कथा दा आनंद माणिए। आखिए सतनाम श्री वाहे गुरु साहिब जी, सतनाम श्री वाहे गुरु साहिब जी। दोहरा जोरावर सिंह नाम धर सुन हरख्यो परवार, साहिबजादे दा नाम जोरावर सिंह रख के सारे खुश होए हन। अजीत सिंह खेल ते भूखन शब्द सो धार, बाबा अजीत सिंह जी ओ लगभग 2.5-3 साल दे हो गए हन, बड़े सोहने वस्त्र ते गहने पा के माता जी सजा के रखदे ने साहिबजादे नूं, ते साहिबजादा बाबा अजीत सिंह जी वेड़े विच खेड़दे बड़े सोहने लगदे हन। सतगुर घर युग साहिबजादे, हुण महाराज दे घर दो साहिबजादे हो गए ने, दो पुत्र हो गए ने, दो साहिबजादियां दा
जन्म होया है सात संगत जी महाराज दे ग्रह विखे। माता दर्शन करदी बड़ी खुश हुंदी है जदों अपने लाला नूं खेडदिआं वेखदी है। बड़े सोहने बस्तर ते गहने साहिबजादिआं नूं पा के माता शिंगार के रखदी है ते मेरे पुत्रां नूं नजर ना लग जावे काला टिक्का ला के रखदी है और दाइयां दाए खिलार दे लाड करदे हन सेवा करदे ने। भाई चौपा सिंह जी जिन्हां ने दसवें पातशाह नूं वी अपनी गोद विच खिडाया साहिबजादिआं नूं भी ओही खिडांदे सिखांदे पढ़ांदे रहिंदे हन। नर नार हीर हर खाई इस्त्री पुरश सारे लोग नगर निवासी वेख के साहिबजादिआं नूं खुश हुंदे हन। संगत सहित मसंदन ब्रिंद बहुत सारियां संगतां ते मसंद गुरु के प्यारे जन्म गुरु नंद आनंद जदों उन्हां नूं पता लगा देसां परदेसां च भी गुरु साहिब दे घर दूसरा साहिबजादा होया है बड़िया खुशियां मनाईया हन। संगतां ने अलंकार रचना विद नाना नाना प्रकार दे सोहने गहने कढ़ा कढ़ा के संगतां लै के आउंदियां ने साहिबजादिआं वास्ते सुधराम है दे दर्ब महाना और चंगे कारीगरां नूं जड़े अच्छे सुनियार हन सोने का काम वधिया करते हैं उन्होंने बहुत माया दे के चंगे वधिया कुंदन जो 12 बन्नी सोना हुंदा अजकल 24 ग्रेड कह देंदे हैं ऐसे सोने सोने दे गहने बनवांदे हन। भांत भांत की बसन बनावे हैं और भांत भांत दे बस्तर बनवा के गुरु रिझावन कारण ल्यावे हैं गुरु महाराज नूं प्रसन्न करन वास्ते लैके आउंदे हन। सिख गीतर कर उत्त सब घणे श्री कलगीधर पातशाह महाराज गुरु गोबिंद सिंह जी बड़े भारी उत्सव करदे बड़े वड्डे समागम कर रहे हन खुशियां मनाईयां जा रहियां हन। प्रात होत आनंद को जने श्री आनंदपुर साहब दिनों दिन आनंद दा वाजा वजदा है बड़ियां खुशियां मनाईयां जांदियां हन। हर साल विसाखी दा मेला बड़ा भरदा है जदों वसोआ विसाखी आउंदी है इस्त्री पुरश चारे पासे उत्तर दक्षण पूर्व पछों संगतां तुर के आनंदपुर साहिब पहुंचदियां हन। सजाई ऊच थल वैसे महाराज शस्त्र बस्त्र सजा के कलगी तोड़े ला के उच्चे दीवान विच तख्त श्री केसगढ़ साहब दी धरती ते दीवान सजा के बैठदे हन। इस तरह शोभा पांदे आ जिवें अयोध्या विच अपनी सभा च श्री राम चंद्र जी महाराज शोभा पाया करदे सन। अजायब पुंज अकोर बड़िया सुंदर वधिया वधिया भेटावां सोहणे सोहणे शस्त्र बस्त्र संगतां लै के आउंदियां हन। लिया लिया के प्रेमी जान महाराज दे चरणां विच शस्त्र बस्तर घोड़े माया अरदास करांदे हन। लोकन की चह कल्याणा और गुरु कोलों दोवां लोकां दा सुख मंगदे हन। ए लोक सुखीए पर लोक सवेले होना लोड़दे हन। दर्शन दर्शाए भाव महाना बड़ी भावना नाल कलगीधर पातशाह दे दर्शन करदे हन। सुत बित आदर दी करे आस सात संगत जी कोई दुध दी आस लै के आउंदा कोई पुत दी आस लै के आउंदा करे होए भगत अरदास और अपनी अपनी मनोकामना गुरु दे चरणां अरदास करदे हन। अरोगता जाचत सेई कई महाराज कोलों देह रोगता मंगदे ने महाराज सानू शरीर दी तंदुरुस्ती दिओ
ਅੰਮ੍ਰਿਤ ਵੇਲੇ ਉੱਠਣ ਜੋਗੇ ਹੋ ਜਾਈਏ, ਨਾਮ ਜਪਣ ਜੋਗੇ ਹੋ ਜਾਈਏ, ਸਰੀਰ ਨੂੰ ਕੋਈ ਬਿਮਾਰੀ ਕੋਈ ਰੋਗ ਨਾ ਰਵੇ, ਇਹੋ ਜਿਹੀਆਂ ਅਰਦਾਸਾਂ ਕਰਦੇ ਹਨ। ਭਗਤ ਗਿਆਨ ਚਾਹੇ ਸੇਵਤ ਕੀ ਤੇ ਕਈ ਕਹਿੰਦੇ ਭਗਤੀ ਦਾ ਦਾਨ ਦਿਓ, ਮਹਾਰਾਜ ਤੁਹਾਡੀ ਭਗਤੀ 'ਚ ਹੀ ਮਨ ਲੱਗਾ ਰਵੇ। ਕਈ ਕਹਿੰਦੇ ਮਹਾਰਾਜ ਸਾਨੂੰ ਆਤਮ ਪ੍ਰਕਾਸ਼ ਕਰ ਦਿਓ, ਬ੍ਰਹਮ ਗਿਆਨ ਦੀ ਦਾਤ ਬਖਸ਼ ਦਿਓ। ਲੋਕ ਹਜ਼ਾਰਾਂ ਦਰਸ਼ਨ ਕਰ ਕਰ, ਹਜ਼ਾਰਾਂ ਲੋਕ ਮਹਾਰਾਜ ਦੇ ਦਰਸ਼ਨ ਕਰ ਕਰਕੇ ਨਿਹਾਲ ਹੋ ਰਹੇ ਹਨ। ਨਹੀਂ ਕਾਮਨਾ ਮੁੱਦ ਔਰ ਧਰ ਧਰ, ਔਰ ਜਿਹੜੀ ਜਿਹੜੀ ਮਨੋਕਾਮਨਾ ਹੁੰਦੀ ਹੈ ਗੁਰੂ ਸਾਹਿਬ ਦੇ ਦਰ ਤੋਂ ਪੂਰੀ ਹੁੰਦੀ ਹੈ। ਆਪ ਆਪਣੇ ਸਦਨ ਸਿਧਾਰੇ, ਮਨੋਕਾਮਨਾ ਪੂਰੀਆਂ ਕਰ ਕਰਕੇ ਸਿੱਖ ਆਪੋ ਆਪਣੇ ਦੇਸ਼ਾਂ ਨੂੰ, ਨਗਰਾਂ ਨੂੰ, ਸ਼ਹਿਰਾਂ ਨੂੰ, ਪਿੰਡਾਂ ਨੂੰ ਵਾਪਸ ਚਲੇ ਜਾਂਦੇ ਹਨ। ਔਰ ਚਾਰੇ ਪਾਸੇ ਮਹਾਰਾਜ ਦਾ ਜਸ ਕਰਦੇ ਨੇ। ਗੁਰੂ ਕੇ ਸਿੱਖਾਂ ਦੀ ਡਿਊਟੀ ਹੈ ਸਾਧ ਸੰਗਤ ਜੀ, ਜੇ ਅਸੀਂ ਚਾਹੁੰਦੇ ਹਾਂ ਵੀ ਸਾਰੀ ਦੁਨੀਆਂ 'ਚ ਸਿੱਖੀ ਦਾ ਪ੍ਰਚਾਰ ਹੋਵੇ, ਤਾਂ ਇਕੱਲੀ ਕਥਾਵਾਚਕਾਂ ਦੀ ਡਿਊਟੀ ਨਹੀਂ। ਜਿਹਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਜਿਹਨੂੰ ਮਹਾਰਾਜ ਤੰਦਰੁਸਤੀ ਦਿੰਦੇ ਨੇ, ਜਿਹਦੇ ਘਰ ਮਹਾਰਾਜ ਦੁੱਧ ਪੁੱਤ ਦਿੰਦੇ ਨੇ, ਉਹਦਾ ਫਰਜ਼ ਹੈ ਕਿ ਦਸਾਂ ਹੋਰਾਂ ਨੂੰ ਵੀ ਲੈ ਕੇ ਆਵੇ, ਭਾਈ ਆਓ ਚੱਲੋ, ਇੱਧਰ ਉੱਧਰ ਨਾ ਭਟਕੋ, ਆਪਣਾ ਧਰਮ ਨਾ ਬਦਲੋ, ਬਲਕਿ ਗੁਰੂ ਰਾਮਦਾਸ ਦੇ ਦਰਬਾਰ ਹਰਿਮੰਦਰ ਸਾਹਿਬ ਜਾਓ, ਸ਼੍ਰੀ ਕੇਸਗੜ੍ਹ ਸਾਹਿਬ ਜਾਓ, ਹਜ਼ੂਰ ਸਾਹਿਬ ਜਾਓ, ਪਟਨਾ ਸਾਹਿਬ ਜਾਓ, ਤਰਨ ਤਾਰਨ ਸਾਹਿਬ ਜਾਓ, ਪੰਜੋਖਰਾ ਸਾਹਿਬ ਜਾਓ, ਸ਼ਹੀਦਾਂ ਸਿੰਘਾਂ ਦੇ ਅਸਥਾਨਾਂ 'ਤੇ ਜਾਓ, ਬਾਬਾ ਦੀਪ ਸਿੰਘ ਦੇ ਅਸਥਾਨਾਂ 'ਤੇ ਜਾਓ, ਉੱਥੇ ਜਾ ਕੇ ਜੋ ਮੰਗੋ ਮਿਲੇਗਾ। ਬਾਬੇ ਬੁੱਢੇ ਸਾਹਿਬ ਜੀ ਦੀ ਜਾ ਕੇ ਅਰਦਾਸ ਕਰਾਓ, ਦੁੱਧ ਪੁੱਤ ਸਭ ਕੁਛ ਮਿਲੇਗਾ। ਇਸ ਤਰ੍ਹਾਂ ਸਾਧ ਸੰਗਤ ਜੀ, ਗੁਰਸਿੱਖਾਂ ਦੀ ਡਿਊਟੀ ਹੁੰਦੀ ਹੈ ਵੀ ਉਹ ਆਪਣੇ ਗੁਰੂ ਦਾ ਧੰਨਵਾਦ ਕਰਦੇ ਰਹਿਣ ਅਤੇ ਦੂਜਿਆਂ ਨੂੰ ਵੀ ਦੱਸਦੇ ਰਹਿਣ, ਇੱਦਾਂ ਗੁਰਸਿੱਖੀ ਦਾ ਵਾਧਾ ਹੁੰਦਾ ਹੈ। ਸੋ ਸਾਧ ਸੰਗਤ ਜੀ, ਗੁਰੂ ਕੇ ਸਿੱਖ ਕੀ ਕਰਦੇ, ਗੁਰੂ ਘਰ ਤੋਂ ਝੋਲੀਆਂ ਭਰ ਕੇ ਆਉਂਦੇ ਹੈ, ਲੁਕਾਉਂਦੇ ਨਹੀਂ, ਬਲਕਿ ਦੂਜਿਆਂ ਨੂੰ ਕਹਿੰਦੇ ਭਾਈ ਸਾਡਾ ਕਾਰਜ ਤਾਂ ਕਲਗੀਧਰ ਪਾਤਸ਼ਾਹ ਦੀ ਕਿਰਪਾ ਨਾਲ ਹੋਇਆ, ਇੱਧਰ ਉੱਧਰ ਮੜੀਆਂ ਮਸਾਣਾਂ ਅਤੇ ਭੂਤਾਂ ਪ੍ਰੇਤਾਂ ਦੇ ਝੁੰਡਾਂ 'ਤੇ ਮੱਥਾ ਨਾ ਟੇਕੋ, ਚੱਲੋ ਬਾਜਾਂ ਵਾਲੇ ਪਾਤਸ਼ਾਹ ਦੇ ਚਰਨਾਂ 'ਚ ਜੋ ਵੀ ਮੰਗੋਗੇ ਮਿਲ ਜਾਵੇਗਾ। ਕਈ ਗੁਰੂ ਕੇ ਲਾਲ ਤਾਂ ਗੁਰੂ ਦੇ ਕੋਲ ਹੀ ਰਹਿੰਦੇ, ਆਪਣਾ ਜੀਵਨ ਸਫਲਾ ਕਰਨ ਵਾਸਤੇ ਸਤਿਗੁਰਾਂ ਦੀ ਸੇਵਾ ਵਿੱਚ ਹੀ ਹਾਜ਼ਰ ਰਹਿੰਦੇ ਹਨ। ਜੀਵਤ ਚਰਨ ਕਮਲ ਸੁਖਦਾਈ, ਉਹ ਪਾਤਸ਼ਾਹ ਦੇ ਸੁਖਦਾਈ ਚਰਨਾਂ ਦੀ ਸੇਵਾ ਕਰਦੇ ਹਨ। ਸਾਹਿਬ ਜਾਦਿਆਂ ਕੋ ਦਰਸ਼ਨ ਤੇ, ਨਾਲੇ ਸਾਹਿਬ ਜਾਦਿਆਂ ਦੇ ਦਰਸ਼ਨ ਕਰਦੀਆਂ ਨੇ ਸੰਗਤਾਂ। ਕਰਹਿ ਦੁਲਾਰਨ ਆਨੰਦ ਵਧੰਤੇ, ਪਿਆਰੇ ਗੁਰੂ ਕੇ ਸਿੱਖ ਸਾਹਿਬਜ਼ਾਦਿਆਂ ਨੂੰ ਗੋਦੀ ਚੁੱਕ ਚੁੱਕ ਕੇ ਲਾਡ ਪਿਆਰ ਕਰਦੇ ਹਨ, ਸਾਹਿਬਜ਼ਾਦਿਆਂ ਦੇ ਚਰਨਾਂ ਦੇ ਨਮਸਕਾਰ ਕਰਦੇ ਹਨ। ਜਦੋਂ ਸਾਹਿਬਜ਼ਾਦੇ ਖੇਡਦੇ ਹਨ ਤਾਂ ਦਰਸ਼ਨ ਕਰ ਕਰਕੇ ਸੰਗਤਾਂ ਨਿਹਾਲ ਹੁੰਦੀਆਂ ਹਨ। ਪੁੱਤਰਨ ਕੋ ਪ੍ਰਤਪਾਰਨ ਆਛੇ, ਮਾਤਾ ਗੁਜਰੀ ਜੀ ਆਪਣੇ ਪੋਤਰਿਆਂ ਨੂੰ ਬੜੇ ਲਾਡਾਂ ਅਤੇ ਪਿਆਰਾਂ ਨਾਲ ਪਾਲ ਰਹੀ ਹੈ। ਗੁਜਰੀ ਨਿਤ ਸ੍ਰੇਹਿ ਬਾਛੇ, ਆਪਣੇ ਪੋਤਰਿਆਂ ਦਾ ਕਲਿਆਣ ਚਾਹੁੰਦੀ, ਭਲਾ ਹੋਵੇ, ਮੇਰੇ ਬੱਚੇ ਵੱਡੀਆਂ ਉਮਰਾਂ ਵਾਲੇ ਹੋਣ, ਮੇਰੇ ਪੋਤਰੇ ਰਾਜੀ ਬਾਜੀ ਰਹਿਣ, ਤਗੜੇ ਹੋਣ, ਖੁਰਾਕ ਵੀ ਮਾਤਾ ਆਪਣੇ ਹੱਥੀਂ ਖਵਾਉਂਦੀ ਹੈ। ਪ੍ਰੇਮ ਨਿਜ ਅੰਕ ਬਿਠਾ ਰਹੇ, ਆਪਣੀ ਗੋਦ ਵਿੱਚ ਬਿਠਾ ਕੇ ਬੜਾ ਲਾਡ ਪਿਆਰ ਕਰਦੀ ਹੈ ਮਾਤਾ। ਬਾਰ ਬਾਰ ਮੁਖ ਕਮਲ ਨਿਹਾਰ ਹੈ, ਤੇ ਬਾਰ ਬਾਰ ਮਾਤਾ ਆਪਣੇ ਲਾਲ ਦਾ ਮੁਖੜਾ ਵੇਖਦੀ ਹੈ, ਆਪਣੇ ਪੋਤਰਿਆਂ ਦੇ ਦੋ ਸੁੰਦਰ ਮੁਖੜੇ ਵੇਖਦੀ ਹੈ। ਸੁਤ ਕੋ ਬੰਸ ਬਿਰਧ ਪਾਵੇ ਹੈ, ਮਾਤਾ ਗੁਜਰੀ ਨੂੰ ਸ਼ੌਂਕ ਹੈ ਮੇਰੇ ਪੁੱਤਰ ਦਾ ਵੰਸ਼ ਵਧੇ, ਮੇਰੇ ਪੁੱਤਰ ਦਾ ਪਰਿਵਾਰ ਵਧੇ, ਵੱਡਾ ਪਰਿਵਾਰ ਹੋਵੇ। ਹਿਰਦੈ ਵਿਚਾਰਤ ਮੋਦ ਉਪਾਵੇ ਹੈ, ਇਹ ਵਿਚਾਰ ਕੇ ਖੁਸ਼ ਹੁੰਦੀ ਹੈ ਮਾਤਾ ਗੁਜਰੀ। ਸ੍ਰੀ ਅਜੀਤ ਸਿੰਘ ਆਂਗਨ ਮਾਹੀ, ਮਾਤਾ ਗੁਜਰੀ ਦਾ ਵੱਡਾ ਪੋਤਰਾ ਅਜੀਤ ਸਿੰਘ ਵਿਹੜੇ ਦੇ ਵਿੱਚ ਦੌੜਿਆ ਫਿਰਦਾ ਹੈ, ਪੈਰਾਂ ਤੇ ਹੁਣ ਦੌੜਨ ਲੱਗ ਪਿਆ ਹੈ। ਪਾਏ ਬਿਭੂਖਨ ਸ਼ਬਦ ਉਠਾਹੀ, ਬੜੇ ਸੋਹਣੇ ਸੋਨੇ ਦੇ ਕੜੇ ਤੇ ਤੜਾਗੀਆਂ ਤੇ ਝਾਂਜਰਾਂ, ਜਿਹੜੇ ਉਸ ਜ਼ਮਾਨੇ 'ਚ ਬੱਚਿਆਂ ਨੂੰ ਸ਼ਿੰਗਾਰ ਕੀਤਾ ਜਾਂ ਸਾਹਿਬਜ਼ਾਦੇ ਨੂੰ ਇਉਂ ਸ਼ਿੰਗਾਰ ਦਿੰਦੀ ਹੈ ਮਾਤਾ, ਤੇ ਵਿਹੜੇ ਵਿੱਚ ਦੌੜੇ ਫਿਰਦੇ ਬਾਬਾ ਅਜੀਤ ਸਿੰਘ ਸਾਹਿਬ ਜੀ। ਕਰਹਿ ਹਕਾਰਨ ਨਿਕਟ ਬਿਠਾਵ
ਕੋਲ ਬੁਲਾ ਕੇ ਕੋਲ ਬਿਠਾ ਕੇ ਮਾਤਾ ਜੀ ਆਪਣੇ ਪੋਤਰੇ ਨੂੰ ਗੋਦੀ 'ਚ ਮੱਥਾ ਚੁੰਮਦੀ ਹੈ, ਲਾਡ ਕਰਦੀ ਹੈ। ਪਰ ਸਾਹਿਬਜ਼ਾਦਾ ਜੀ 2 ਮਿੰਟ ਬੇਬੇ ਦੀ ਗੋਦੀ 'ਚ ਬਹਿ ਕੇ ਦਾਦੀ ਦਾ ਪਿਆਰ ਲੈ ਕੇ ਫਿਰ ਵਿਹੜੇ 'ਚ ਦੌੜਨ ਨੂੰ ਨਿਕਲ ਜਾਂਦੇ ਆ, ਬਾਂਹ ਛੁਡਾ ਕੇ ਦੌੜ ਜਾਂਦੇ ਆ। ਮਾਤਾ ਸੁੰਦਰੀ ਆਪਣੇ ਸੋਹਣੇ ਪੁੱਤਰ ਅਜੀਤ ਸਿੰਘ ਨੂੰ ਸ਼ਿੰਗਾਰ ਕੇ ਰੱਖਦੀ ਹੈ ਔਰ ਵੇਖਦੀ ਹੈ ਸਾਰੀ ਦੁਨੀਆਂ ਸਾਹਿਬਜ਼ਾਦੇ ਨੂੰ ਨਮਸਕਾਰਾਂ ਕਰਦੀ ਹੈ। ਰੱਛਾ ਠਾਨਤ ਅਨਕ ਪ੍ਰਕਾਰਨ ਔਰ ਸਾਧ ਸੰਗਤ ਜੀ, ਮਾਤਾ ਸੁੰਦਰੀ ਜੀ ਆਪਣੇ ਲਾਲ ਦੀ ਅਨੇਕ ਪ੍ਰਕਾਰ ਨਾਲ ਰੱਖਿਆ ਕਰਦੀ ਹੈ, ਪਾਲਣਾ ਕਰਦੀ ਹੈ। ਦੱਧ ਓਦਨ ਅਚਵਾਏ ਆਹਾਰਨ ਕਦੀ ਦਹੀਂ ਦੇ ਵਿੱਚ ਚਾਵਲ ਪਿਲਾ ਕੇ ਛਕਾਉਂਦੀ ਹੈ, ਜਿਹੜੀਆਂ ਸਰੀਰ ਨੂੰ ਤਾਕਤ ਦੇਣ ਵਾਲੀਆਂ ਖੁਰਾਕਾਂ ਹਨ ਉਹ ਦਿੰਦੀ ਹੈ। ਕਦੀ ਬਦਾਮ ਘੋਟ ਕੇ ਛਕਾਏ ਜਾਂਦੇ ਹਨ। ਸਾਹਿਬਜ਼ਾਦਾ ਛੇਤੀ ਜਵਾਨ ਹੋਵੇ, ਤਗੜਾ ਹੋਵੇ। ਪਿਤਾ ਸਮੀਪ ਜਾਤ ਜਿਹੇ ਸਮੂਹ ਜਦੋਂ ਆਪਣੇ ਪਿਤਾ ਜੀ ਦੇ ਕੋਲ ਜਾਂਦੇ ਹਨ। ਦੇਖ ਅਪਰ ਕੋ ਠਾਨਤ ਨਮੋ ਕਹਿੰਦੇ ਜਦੋਂ ਦੂਜੇ ਸਿੱਖ ਮੱਥਾ ਟੇਕ ਰਹੇ ਹੁੰਦੇ ਨਾ, ਉਹਨਾਂ ਨੂੰ ਮੱਥਾ ਟੇਕਦਿਆਂ ਸਾਹਿਬਜ਼ਾਦਾ ਅਜੀਤ ਸਿੰਘ ਵੀ ਉੱਦਾਂ ਹੀ ਮੱਥਾ ਟੇਕਦਾ। ਸਾਧ ਸੰਗਤ ਜੀ, ਆਪਣੇ ਬੱਚਿਆਂ ਨੂੰ ਸਾਨੂੰ ਗੁਰਦੁਆਰੇ ਜ਼ਰੂਰ ਲਿਜਾਣਾ ਚਾਹੀਦਾ। 2.5-3 ਸਾਲ ਤੋਂ ਬਾਅਦ ਉਹ ਬੱਚਾ ਜਾਏਗਾ, ਉਹ ਜਦੋਂ ਦੂਜੇ ਮੱਥਾ ਟੇਕਣਗੇ ਉਹ ਵੀ ਮੱਥਾ ਟੇਕਣਾ ਸਿੱਖੇਗਾ। ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੱਚੇ ਨੂੰ ਮੱਥਾ ਟਿਕਾਉਣਾ ਹਰ ਇੱਕ ਗੁਰਸਿੱਖ ਦਾ ਧਰਮ ਹੈ। ਜਿਹੜੇ ਇਸ ਕੰਮ 'ਚ ਢਿੱਲੇ ਹਨ ਉਹਨਾਂ ਦੇ ਬੱਚੇ ਫਿਰ ਰਹਿਣੀ ਬਹਿਣੀ ਤੋਂ ਦੂਰ ਹੋ ਜਾਂਦੇ ਹਨ। ਇਸ ਕਰਕੇ ਬੱਚਿਆਂ ਨੂੰ ਗੁਰੂ ਮਹਾਰਾਜ ਦੇ ਚਰਨਾਂ 'ਚ ਮੱਥਾ ਟਿਕਾਉਣ ਦੀ ਆਦਤ, ਘੱਟੋ ਘੱਟ ਜਪਜੀ ਸਾਹਿਬ ਦਾ ਪਾਠ ਕਰਨ, ਮੂਲ ਮੰਤਰ ਦਾ ਕਰਨ, ਜਿੰਨੀ ਉਹਨਾਂ ਦੀ ਉਮਰ ਹੈ ਉਹਨਾਂ ਕੋ ਉਹਨਾਂ ਨੂੰ ਜੋੜ ਕੇ ਰੱਖਣਾ। ਮਾਤਾ ਜੀ ਆਪਣੇ ਲਾਲ ਨੂੰ ਸਿਖਾਉਂਦੀ ਹੈ ਪੋਤਰੇ ਨੂੰ ਕਿ ਪਿਤਾ ਜੀ ਨੂੰ ਜਾ ਕੇ ਮੱਥਾ ਟੇਕਣਾ ਹੈ। ਅਤੇ ਜਦੋਂ ਸੰਗਤ ਮੱਥਾ ਟੇਕਦੀ, ਉਹਨਾਂ ਨੂੰ ਵੇਖ ਕੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਵੀ ਮੱਥਾ ਟੇਕਦੇ ਹਨ। ਬਾਲਕ ਲੀਲਾ ਕਰਤ ਦਿਖਾਵਤ ਔਰ ਬਾਲ ਲੀਲਾ ਕਰਦੇ ਹਨ, ਕਿਉਂਕਿ ਅਜੇ 2.5-3 ਸਾਲ ਦੇ ਹੀ ਹਨ ਤੇ ਵਿਹੜੇ 'ਚ ਦੌੜੇ ਫਿਰਦੇ ਹਨ। ਸਭਨ ਕੇ ਮਨ ਮੌਦ ਉਪਾਵਤ ਬਾਬਾ ਅਜੀਤ ਸਿੰਘ ਸਾਹਿਬ ਜੀ ਬੜੇ ਸੁੰਦਰ ਹਨ ਅਤੇ ਸਾਰਿਆਂ ਦਾ ਮਨ ਖੁਸ਼ ਕਰ ਦਿੰਦੇ ਹਨ। ਜਿਹੜਾ ਉਹਨਾਂ ਦੇ ਦਰਸ਼ਨ ਕਰਦਾ ਹੈ ਉਹਦਾ ਮਨ ਬਾਗੋ ਬਾਗ ਹੋ ਜਾਂਦਾ, ਉਹਨੂੰ ਸਾਰੇ ਦੁੱਖੜੇ ਭੁੱਲ ਜਾਂਦੇ ਹਨ। ਜੋਰਾਵਰ ਸਿੰਘ ਲਘੂ ਬੈ ਮੈਂ ਬਾਬਾ ਜੋਰਾਵਰ ਸਿੰਘ ਜੀ ਜਾਂ ਬਾਬਾ ਜੁਝਾਰ ਸਿੰਘ ਜੀ ਛੋਟੇ ਹਨ। ਰਹੇ ਸਦਨ ਮੈਂ ਬ੍ਰਿੰਦਨ ਤੈ ਮੈਂ ਔਰ ਸਾਧ ਸੰਗਤ ਜੀ ਵਿਹੜੇ ਦੇ ਵਿੱਚ ਬਾਬਾ ਜੁਝਾਰ ਸਿੰਘ ਜੀ ਕਹਿੰਦੇ ਬਹੁਤ ਸਾਰੀਆਂ ਬੀਬੀਆਂ ਖਿਡਾਉਂਦੀਆਂ ਦਾਸੀਆਂ ਗੋਦੀ ਚੁੱਕ ਕੇ ਰੱਖਦੀਆਂ ਹਨ। ਵਧਤ ਦੇਹੇ ਨਿਸ ਦਿਨ ਪ੍ਰਤ ਪਾ ਰਹੇ ਦਿਨੋ ਦਿਨ ਸਰੀਰ ਵੱਧ ਰਿਹਾ ਹੈ, ਪਾਲਦੇ ਹਨ। ਮਾਤਾ ਜੀ ਮਾਲਿਸ਼ ਕਰਕੇ ਆਪ ਇਸ਼ਨਾਨ ਕਰਾਉਂਦੇ ਹਨ, ਕਦੀ ਮਾਤਾ ਗੁਜਰੀ ਜੀ ਨੂੰ ਆਉਂਦੇ ਹਨ, ਕਦੀ ਮਾਤਾ ਜੀਤੋ ਜੀ ਆਪ ਇਸ਼ਨਾਨ ਕਰਾਉਂਦੇ ਹਨ, ਸੋਹਣੀ ਝਗੜੀ ਪਾਉਂਦੇ ਹਨ। ਦਾਸੀ ਦੇ ਤੋ ਦਿਲਾਸ ਉਜਾਰ ਹੈ ਦਾਸੀਆਂ ਜਿਹੜੀਆਂ ਨੇ ਉਹ ਦਿਲਾਸਾ ਦੇ ਕੇ ਗੋਦੀ ਚੁੱਕ ਕੇ ਦੁਲਾਰ ਕਰਦੀਆਂ ਨੇ। ਇਸ ਬਿਦ ਦਵੈ ਕਲਗੀਧਰ ਨੰਦਨ ਇਸ ਤਰ੍ਹਾਂ ਸ੍ਰੀ ਕਲਗੀਧਰ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਜੇ ਪਾਤਸ਼ਾਹ ਜੀ ਦੇ ਦੋਵੇਂ ਸਾਹਿਬਜ਼ਾਦੇ ਦਰਸ਼ਨ ਦੇਤ ਕਰਤ ਅਭਬੰਧਨ ਸੰਗਤਾਂ ਨੂੰ ਦਰਸ਼ਨ ਦਿੰਦੇ ਹਨ ਅਤੇ ਸੰਗਤਾਂ ਨਮਸਕਾਰਾਂ ਕਰਦੀਆਂ ਨੇ ਚਰਨਾਂ 'ਤੇ। ਸਾਧ ਸੰਗਤ ਜੀ ਅੱਜ ਵੀ ਸਾਰੀ ਸ੍ਰਿਸ਼ਟੀ ਸਾਹਿਬਜ਼ਾਦਿਆਂ ਨੂੰ ਨਮਸਕਾਰ ਕਰਦੀ, ਚਮਕੌਰ ਸਾਹਿਬ ਜਾ ਕੇ ਔਰ ਫਤਿਹਗੜ੍ਹ ਸਾਹਿਬ ਜਾ ਕੇ। ਐਸੀ ਸ੍ਰਿਸ਼ਟੀ ਦੇ ਵਿੱਚ ਮਹਾਂਪੁਰਸ਼ ਹੋਏ ਹਨ ਇਹ ਚਾਰੇ ਹੀ ਕਿ ਇਹਨਾਂ ਵਰਗਾ ਦੁਨੀਆਂ 'ਤੇ ਕੋਈ ਮਹਾਂਪੁਰਸ਼ ਨਹੀਂ ਹੋਇਆ। ਸਿੰਘ ਸਾਹਿਬ ਬਾਬਾ ਸੰਤਾ ਸਿੰਘ ਜੀ 96 ਕਰੋੜੀ ਅਕਾਲੀ ਜੀ ਸੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਜਥੇਦਾਰ ਸਾਹਿਬ ਕਥਾ ਕਰਿਆ ਕਰਦੇ ਚਮਕੌਰ ਸਾਹਿਬ ਅਤੇ ਫਤਿਹਗੜ੍ਹ ਸਾਹਿਬ। ਉਹਨਾਂ ਨੇ ਕਰੀ ਬਚਨ ਕੀਤਾ ਖਾਲਸਾ ਜੀ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਬੜੇ ਬੜੇ ਅਵਤਾਰੀ ਪੁਰਸ਼ ਮਹਾਂਪੁਰਸ਼ ਸਿੱਧ ਪੁਰਸ਼ ਇਸ ਧਰਤੀ 'ਤੇ ਰਿਸ਼ੀ ਮੁਨੀ ਜਪੀ ਤਪੀ ਗਿਆਨੀ ਯੋਧੇ ਹੋਏ ਹਨ, ਪਰ ਸਭ ਤੋਂ ਵੱਡੇ ਸਿੰਘ ਸਾਹਿਬ ਬਾਬਾ ਫਤਿਹ ਸਿੰਘ ਸਾਹਿਬ ਜੀ ਹੋਏ ਹਨ, ਜਿਨ੍ਹਾਂ ਦੀ ਮਿਸਾਲ ਦੁਨੀਆਂ 'ਤੇ ਕੋਈ ਨਹੀਂ ਹੋਈ। ਇੰਨੀ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਹਕੂਮਤ ਨੂੰ ਟੱਕਰ ਦਿੱਤੀ ਹੈ, ਜ਼ੁਲਮ ਦੀਆਂ ਜੜ੍ਹਾਂ ਪੁੱਟ ਕੇ ਰੱਖ।
और साध संगत जी साहबजादे बाबे फतेह सिंह जी का अज भी शहीदी पहरा फतेहगढ़ साहब। चारे साहबजादे जिथे साध संगत जी उच्ची अवस्था के मालक ब्रह्म स्वरूप हो चुके हैं अज भी हाजिर नाजर हैं और सिखां दे दुख कलेश बिघन दूर करते हैं। कोई बीमारी रोग होवे किसे नूं भी भाई चमकौर साहब जाओ फतेहगढ़ साहब जाओ इधर उधर ना भटको जा के शहीदां सिंघां दीआं देगां दिओ शहीदी रगड़े लवाओ जोत जगाओ उत्थे घिओ पाओ जोत विच तुहाडा दुख दूर ना होवे सानूं आ के पुछ लैणा। असीं लोग गुरु ते शरदा नहीं रखदे ते इधर उधर भटक रहे हाँ फिर खजल खुआरी तो होनी है। जे को अपने गुर ते बेमुख होवे बिन सतगुर मुक्त ना पावे। महाराज कहिंदे जिहड़ा गुरु तो बेमुख हो गया इधर उधर भटकेगा उन्हूं कितों थां ढोई नहीं मिलदी। इस तरह साहबजादियां दा सत्कार उस वेले ही संगतां करन लग पईआं जदों बाबा जीत सिंह साहब जी अजे 2.5-3 साल दे ने ਬਾਬਾ ਜੁਝਾਰ ਸਿੰਘ ਜੀ ਅਜੇ ਗੋਦੀ ਵਿੱਚ ਹੀ ਹਨ। ਹਸਤ ਹਸਾਵਤ ਲੀਲਾ ਠਾਨਤ ਸਾਹਿਬਜ਼ਾਦਾ ਬੜੇ ਹੱਸਦਾ ਹੈ ਉਹਨੂੰ ਹਸਾਉਂਦੇ ਹਨ ਤਾਂ ਲੀਲਾ ਕਰਦੇ ਬੜੇ ਖੁਸ਼ ਹੁੰਦੇ ਖਿੜ ਖਿੜ ਕੇ ਹੱਸਦੇ ਹਨ ਕਿਲਕਾਰੀ ਮਾਰਦੇ ਹਨ। ਦਾਸ ਅਨੇਕ ਸਾਥ ਅਨੁਮਾਨਤ ਔਰ ਦਾਸ ਸੇਵਾਦਾਰ ਜਿਹੜੇ ਗੋਦੀਆਂ 'ਚ ਖਿਡਾਉਂਦੇ ਹਨ ਸੇਵਾ ਕਰਦੇ ਉਹ ਅਨੁਮਾਨ ਲਾਉਂਦੇ ਅੰਦਾਜ਼ਾ ਲਾਉਂਦੇ ਹਨ। ਜਬ ਸਤਿਗੁਰ ਅਲਸੂਨ ਉਜਾਰਾ ਜਦੋਂ ਮਹਾਰਾਜ ਨੇ ਅਲਸੂਨ ਫਤਿਹ ਕੀਤਾ ਅਲਸੂਨ ਨਗਰ ਨੂੰ ਸੋਧਾ ਲਾਇਆ ਹੈ ਅਲਸੂਨ ਕੈ ਲੂਟ ਕੈ ਮਹਾਰਾਜ ਅਲਸੂਨ ਨਗਰ ਨੂੰ ਸੋਧਾ ਲਾ ਕੇ ਆਏ ਹਨ। ਪਰੀ ਧਾਕ ਤਬ 22 ਧਾਰਾ ਸਾਧ ਸੰਗਤ ਜੀ ਉਸ ਵੇਲੇ 22 ਧਾਰ ਦੇ ਰਾਜਿਆਂ 'ਚ ਧਾਕ ਪੈ ਗਈ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਦਹਿਸ਼ਤ ਪੈ ਗਈ ਪਾਪੀਆਂ ਜ਼ਾਲਮਾਂ ਦੇ ਦਿਲਾਂ ਵਿੱਚ ਜਿਹੜੇ ਲੋਕਾਂ ਨੂੰ ਲੁੱਟਦੇ ਸਨ ਮਰਨ ਗਊ ਗਰੀਬ ਨੂੰ ਧਰਤੀ ਉੱਪਰ ਪਾਪ ਬਿਥਾਰਾ। ਜਦੋਂ ਉਹਨਾਂ ਚੋਰਾਂ ਨੂੰ ਮੋਰ ਪੈ ਗਏ ਉਹਨਾਂ ਲੁਟੇਰਿਆਂ ਨੂੰ ਖਾਲਸੇ ਨੇ ਹੱਥ ਲਾ ਲਏ ਤਾਂ ਉਸ ਵੇਲੇ ਫਿਰ ਉਹ ਜਿਹੜੇ ਡਾਕੂ ਸਨ 22 ਧਾਰ ਦੇ ਰਾਜੇ ਅੰਦਰੋਂ ਅੰਦਰ ਹੀ ਡਰਨ ਲੱਗ ਪਏ ਹਨ। ਸਰਬ ਧਾਰ ਤੇ ਤਰਾਸਤ ਰਹਿੰਦੇ ਸਾਰੇ 22 ਧਾਰ ਦੇ ਰਾਜੇ ਮਨ 'ਚ ਤਰਾਸ ਕਰਦੇ ਭੈ ਮੰਨਦੇ ਡਰਦੇ ਹਨ। ਛੀਨਹਿ ਰਾਜ ਗੁਰੂ ਜਦ ਕਦੇ ਉਹਨਾਂ ਨੂੰ ਡਰ ਪੈ ਗਿਆ ਵੀ ਗੁਰੂ ਕਿਸੇ ਵੇਲੇ ਵੀ ਸਾਡਾ ਰਾਜ ਖੋ ਸਕਦਾ ਹੈ। ਜਿਹੜੇ ਗੁਰੂ ਨੇ ਅੱਜ ਆਲਸੂਨ ਨਗਰ ਫਤਿਹ ਕਰ ਲਿਆ ਹੈ ਉਹ ਕੱਲ੍ਹ ਨੂੰ ਸਾਡੀਆਂ ਰਿਆਸਤਾਂ ਨੂੰ ਕੀ ਛੱਡੇਗਾ। ਗੁਰੂ ਗੋਬਿੰਦ ਸਿੰਘ ਸਾਡਾ ਰਾਜ ਖੋ ਲਵੇਗਾ ਹਾਲਾਂਕਿ ਉਹਨਾਂ ਦਾ ਭੁਲੇਖਾ ਹੈ। ਗੁਰੂ ਸਾਹਿਬ ਕਿਸੇ ਦਾ ਰਾਜ ਖੋਣਾ ਨਹੀਂ ਚਾਹੁੰਦੇ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੁੰਦੇ ਬਲਕਿ ਦੁਸ਼ਟਾਂ ਨੂੰ ਹੀ ਸੋਧਦੇ ਹਨ। ਪਰ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਪਾਪੀ ਬੰਦੇ ਆਪਣੇ ਪਾਪਾਂ ਕਰਕੇ ਹੀ ਡਰੀ ਜਾਂਦੇ ਹਨ। ਸੰਦ ਕਰੀ ਮਿਲ ਗਏ ਕਈਆਂ ਨੇ ਸਾਧ ਸੰਗਤ ਜੀ ਮਹਾਰਾਜ ਨਾਲ ਸੰਧੀ ਕਰ ਲਈ ਹੈ ਆ ਕੇ ਭੇਟਾ ਦਿੰਦੇ ਡਰਦੇ ਮਾਰੇ ਨਜ਼ਰਾਨੇ ਦਿੰਦੇ ਮਹਾਰਾਜ ਸਾਡਾ ਖਿਆਲ ਰੱਖਿਆ ਜੇ ਅਸੀਂ ਤੁਹਾਡੀ ਸ਼ਰਨ ਵਿੱਚ ਹਾਂ। ਸਾਹਿਬ ਕਰਾਮਾਤ ਲਖ ਲਏ ਇਹ ਵੀ ਜਾਣ ਲਿਆ ਵੀ ਇਹ ਕਰਾਮਾਤਾਂ ਸ਼ਕਤੀਆਂ ਦੇ ਮਾਲਕ ਨੇ ਇਹਨਾਂ ਦੇ ਸਾਹਮਣੇ ਨਾ ਕੋਈ ਸਰੀਰਕ ਤੌਰ 'ਤੇ ਬਲ ਕਰਕੇ ਅੜ ਸਕਦਾ ਅਤੇ ਨਾ ਰੂਹਾਨੀ ਸ਼ਕਤੀ ਨਾਲ ਕੋਈ ਇਹਨਾਂ ਦਾ ਮੁਕਾਬਲਾ ਕਰ ਸਕਦਾ ਹੈ। ਸਾਹਿਬ ਕਹਿ ਚੱਲੇ ਆਪ ਕਈ ਰਾਜੇ ਤਾਂ ਆਪ ਚੱਲ ਕੇ ਆਉਂਦੇ ਨੇ ਅਤੇ ਕਈ ਰਾਜੇ ਆਪਣੇ ਮੰਤਰੀਆਂ ਨੂੰ ਆਪਣੇ ਅਫਸਰਾਂ ਨੂੰ ਭੇਜਦੇ ਨੇ। ਦਰਸੈ ਬਦਨ ਪਾਪ ਗਨ ਖਾਪ ਮਹਾਰਾਜ ਦੇ ਦਰਸ਼ਨ ਕਰਕੇ ਆਪਣੇ ਪਾਪ ਨਾਸ ਕਰਦੇ ਨੇ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਜਿਨ੍ਹਾਂ ਜਿਨ੍ਹਾਂ ਨੇ ਕਲਗੀਧਰ ਦੇ ਦਰਸ਼ਨ ਕੀਤੇ ਹਨ ਉਹਨਾਂ ਦੇ ਸਾਰੇ ਪਾਪ ਮਿਟ ਗਏ ਹਨ। ਭਾਈ ਨੰਦ ਲਾਲ ਜੀ ਤਾਂ ਲਿਖਦੇ ਕਸ਼ੇ ਕੋ ਦੀਤ ਦਿਦਾਰੇ ਮੁਕੱਦਸ ਮੁਰਾਦੇ ਉਮਰਾ ਹਾਸਲ ਨਿੱਕੋ ਕਰਦ। ਜਿਸ ਕਿਸੇ ਨੇ ਵੀ ਦਸਵੇਂ ਪਾਤਸ਼ਾਹ ਦੇ ਇੱਕ ਪਲਕ ਝਲਕ ਲਈ ਵੀ ਦਰਸ਼ਨ ਕਰ ਲਏ ਸਮਝੋ ਜ਼ਿੰਦਗੀ ਦੀਆਂ ਸਾਰੀਆਂ ਮੁਰਾਦਾਂ ਉਹਨੇ ਹਾਸਲ ਕਰ ਲਈਆਂ। ਅਨੇਕ ਪ੍ਰਕਾਰ ਉਪਾਇਨ ਆਛੇ ਅਨੇਕ ਪ੍ਰਕਾਰ ਦੀਆਂ ਭੇਟਾਵਾਂ ਅਨੇਕ ਪ੍ਰਕਾਰ ਦੀਆਂ ਉਪਹਾਰਾਂ ਸੰਗਤਾਂ ਲੈ ਕੇ ਆਉਂਦੀਆਂ ਰਾਜੇ ਵੀ ਭੇਜਦੇ ਹਨ ਵਧੀਆ ਵਧੀਆ ਤੋਹਫੇ
ਚੰਗੇ ਘੋੜੇ ਤੇ ਚੰਗੇ ਸ਼ਸਤਰ ਭੇਜਦੇ ਹਨ। ਪਠਤ ਰਹੇ ਗੁਰ ਸੋ ਰਸ ਬਾਂਚੇ, ਗੁਰੂ ਘਰ ਨਾਲ ਸਾਡਾ ਰਸ ਬਣਿਆ ਰਵੇ, ਪ੍ਰੇਮ ਬਣਿਆ ਰਵੇ, ਇਸ ਕਰਕੇ ਰਾਜੇ ਇਹ ਤੋਹਫੇ ਭੇਜਦੇ ਹਨ। ਸੈਲਨ ਕੀ ਵਸਤ ਅਜਾਇਬ, ਜਿਹੜੀਆਂ ਪਹਾੜਾਂ ਦੇ ਵਿੱਚ ਵਧੀਆ ਵਧੀਆ ਚੀਜ਼ਾਂ ਹੁੰਦੀਆਂ ਹਨ। ਬਾਰ ਬਾਰ ਭੇਜਿਆ ਟਿਕ ਸਾਹਿਬ, ਉਹ ਮਹਾਰਾਜ ਨੂੰ ਵਧੀਆ ਵਧੀਆ ਤੋਹਫੇ ਭੇਜਦੇ ਹੀ ਰਹਿੰਦੇ ਹਨ ਬਾਰ ਬਾਰ। ਇਨਕੇ ਸੰਗ ਤਿਸੀ ਹੀ ਰੀਤ, ਜਿਹੜੇ ਇਸ ਤਰ੍ਹਾਂ ਚੰਗਾ ਪ੍ਰੇਮ ਕਰਦੇ ਮਹਾਰਾਜ ਉਹਨਾਂ ਨਾਲ ਵੀ ਪ੍ਰੇਮ ਨਾਲ ਹੀ ਵਰਤਦੇ ਹਨ। ਧਰ ਵਰਤਾ ਹਿਤ ਜੀਤ, ਮਹਾਰਾਜ ਵੀ ਉਹਨਾਂ ਨੂੰ ਚੰਗੇ ਸਰੋਪੇ ਦੇ ਕੇ ਸਨਮਾਨ ਦੇ ਕੇ ਤੋਰਦੇ ਹਨ। ਦ੍ਰਿਸ਼ਟ ਕੋ ਧਾਰਨ ਕਰੇ, ਤੇ ਮਹਾਰਾਜ ਉਹਨਾਂ ਤੇ ਬੜੀ ਕਿਰਪਾ ਦ੍ਰਿਸ਼ਟੀ ਬਖਸ਼ਿਸ਼ ਕਰਦੇ ਰਹਿੰਦੇ ਹਨ। ਰਾਜਨੀਤ ਕੇ ਬਿਉਂਤ ਉਚਰੇ, ਰਾਜਨੀਤ ਦੀ ਬਿਉਂਤ ਵੀ ਦੱਸਦੇ ਹਨ ਮਹਾਰਾਜ। ਰਾਜਨੀਤੀ ਦੇ ਵੀ ਬੜੇ ਗਿਆਨੀ ਹਨ, ਕਿਉਂਕਿ ਸਤਿਗੁਰੂ ਤੇ ਸਰਬ ਕਲਾ ਸਮਰੱਥ ਹਨ। ਸਭ ਵੇਦਾਂ ਸ਼ਾਸਤਰਾਂ ਸਿਮਰਤੀਆਂ ਪੁਰਾਣਾਂ ਦਾ ਗਿਆਨ ਗੁਰੂ ਦੇ ਹਿਰਦੇ 'ਚ ਹੁੰਦਾ ਹੈ, ਗੁਰੂ ਪਰਮੇਸ਼ਰ ਹੁੰਦਾ ਹੈ। ਇਸ ਕਰਕੇ ਸਤਿਗੁਰੂ ਰਾਜਨੀਤੀ ਦੇ ਵੀ ਮਾਹਰ ਹਨ ਤੇ ਰਾਜਨੀਤੀ ਦਾ ਉਪਦੇਸ਼ ਰਾਜਿਆਂ ਨੂੰ ਦਿੰਦੇ ਹਨ। ਦੁਸ਼ਟਤਾ ਮੰਦੇ, ਕਈ ਰਾਜੇ ਦੁਸ਼ਟ ਮਤ ਵਾਲੇ ਵੀ ਹਨ ਸਾਧ ਸੰਗਤ ਜੀ, ਜਿਹੜੇ ਈਰਖਾ ਕਰਦੇ, ਗੁਰੂ ਦਾ ਪ੍ਰਤਾਪ ਵੇਖ ਕੇ ਜਰ ਨਹੀਂ ਸਕਦੇ, ਮਹਾਰਾਜ ਦਾ ਜਾਹੋ ਜਲਾਲ ਵੇਖ ਕੇ ਅੰਦਰੋਂ ਸੜਦੇ ਹਨ। ਨਿਤ ਰਹੇ ਸਵਧਾਨ ਬਲੰਦੇ, ਉਹ ਰਾਜੇ ਡਰਦੇ ਰਹਿੰਦੇ, ਸਾਵਧਾਨ ਰਹਿੰਦੇ, ਗੁਰੂ ਕਿਤੇ ਸਾਡੇ ਤੇ ਹਮਲਾ ਨਾ ਕਰ ਦੇਵੇ। ਉਹ ਫੌਜ ਦੀਆਂ ਤਿਆਰੀਆਂ ਹੀ ਕਰਦੇ ਰਹਿੰਦੇ, ਹਾਲਾਂਕਿ ਉਹਨਾਂ ਦੇ ਮਨ ਦਾ ਵਹਿਮ ਹੈ ਗੁਰੂ ਨੇ ਕਿਸੇ ਰਿਆਸਤ 'ਤੇ ਕਦੀ ਹਮਲਾ ਨਹੀਂ ਕੀਤਾ ਅਤੇ ਨਾ ਕਰਨਾ ਹੈ, ਪਰ ਉਹ ਡਰਦੇ ਹਨ ਕਿ ਗੁਰੂ ਕਿਤੇ ਇੰਨੀਆਂ ਫੌਜਾਂ ਲੈ ਕੇ ਸਾਡੇ ਵੱਲ ਤੁਰ ਪਿਆ ਅਤੇ ਸਾਨੂੰ ਲੁੱਟ ਨਾ ਲਵੇ। ਦੇ ਵੀਰਨ ਕੋ ਜੰਗ ਸਮਾਜੂ, ਉਹ ਆਪਣੀ ਫੌਜ ਨੂੰ ਅਸਲਾ ਵੰਡ ਕੇ ਰੱਖਦੇ ਹਨ, ਹਥਿਆਰ ਘੋੜੇ, ਵੀ ਗੁਰੂ ਦੀ ਫੌਜ ਨਾ ਆ ਜਾਵੇ, ਤਿਆਰ ਬਰ ਤਿਆਰ ਰਿਹਾ ਜੇ। ਆਪਣੇ ਫੌਜੀਆਂ ਨੂੰ ਸੌਣ ਨਹੀਂ ਦਿੰਦੇ, ਉਹਨਾਂ ਨੂੰ ਆਪ ਵੀ ਨੀਂਦ ਨਹੀਂ ਆਉਂਦੀ ਤੇ ਉਹਨਾਂ ਦੀ ਫੌਜ ਵੀ ਸੁੱਖ ਨਾਲ ਨਹੀਂ ਸੌਂਦੀ। ਰੱਖੇ ਤਿਆਰ ਹੋਏ ਕਬ ਕਾਜੂ, ਉਹ ਤਿਆਰ ਬਰ ਤਿਆਰ ਰਹਿੰਦੇ ਨੇ ਡਰਦੇ ਮਾਰੇ ਵੀ ਕਦੀ ਕੋਈ ਪਤਾ ਨਹੀਂ ਕਦੋਂ ਜੰਗ ਦਾ ਸਮਾਂ ਬਣ ਜਾਵੇ, ਗੁਰੂ ਨਾਲ ਸਾਨੂੰ ਮੁਕਾਬਲਾ ਕਰਨਾ ਪੈ ਜਾਵੇ। ਨਰ ਅਨੰਦਪੁਰ ਬੇਮੁਖ ਜੇਈ, ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈ ਬੇਮੁਖ ਬੰਦੇ ਰਹਿੰਦੇ ਹਨ, ਗੁਰੂ ਦੀ ਨਗਰੀ 'ਚ ਜਿਹੜੇ ਬੰਦੇ ਨਾਸਤਕ ਕਿਸਮ ਦੇ ਹਨ, ਜਿਹੜੇ ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ ਨਾ, ਚੰਦਨ ਸਮੀਪ ਬਸ ਜਾਨੀ ਮਹਿਮਾ ਨਾ ਜਾਨੀ ਬਾਂਸ, ਕਹਿੰਦੇ ਵੀ ਚੰਦਨ ਦੇ ਕੋਲ ਰਹਿ ਕੇ ਵੀ ਬਾਂਸ ਨੇ ਚੰਦਨ ਦੀ ਮਹਿਮਾ ਨਹੀਂ ਜਾਣੀ। ਇਹ ਜਿਹੜੇ ਬਾਂਸ ਵਰਗੇ ਸਨ, ਬਾਂਸ ਬੜਾਈ ਬੂਢਿਆ ਇਉਂ ਮਤ ਬੂਢੋ ਕੋਏ, ਚੰਦਨ ਕੇ ਨਿਕਟੇ ਬਸੇ ਬਾਂਸ ਸੁਗੰਧ ਨਾ ਹੋਏ। ਗੁਰੂ ਦੇ ਕੋਲ ਰਹਿ ਕੇ ਵੀ ਜਿਹਨਾਂ ਨੂੰ ਗੁਰੂ ਸਾਹਿਬ ਜੀ ਦੀ ਕਲਗੀਧਰ ਪਾਤਸ਼ਾਹ ਦੀ ਆਤਮਕ ਸ਼ਕਤੀ ਦਾ ਗਿਆਨ ਨਹੀਂ ਹੋਇਆ, ਗੁਰ ਮਹਿਮਾ ਕੋ ਲਖੈ ਨ ਤੇਈ, ਉਹ ਗੁਰੂ ਦੀ ਮਹਿਮਾ ਨਹੀਂ ਜਾਣਦੇ। ਜਿਵੇਂ ਉੱਲੂ ਨੂੰ ਸਾਧ ਸੰਗਤ ਜੀ ਸੂਰਜ ਚੜ੍ਹਿਆ ਵੀ ਨਹੀਂ ਦਿਸਦਾ, ਨਾਸਤਕ ਬੰਦੇ ਨੂੰ ਗੁਰੂ ਦੀ ਕਲਾ ਦਾ ਪਤਾ ਨਹੀਂ ਲੱਗਦਾ। ਗੁਰ ਮਹਿ ਡਰ ਧਰ ਕੋ ਮਤ ਗਵਾਰੇ, ਉਹ ਆਪਣੇ ਮਨ 'ਚ ਡਰ ਕੇ ਨਾ ਵੀ ਇੱਥੇ ਤਾਂ ਲੜਾਈ ਹੋ ਜਾਣੀ ਹੈ, ਇੱਥੇ ਤਾਂ ਪਤਾ ਨਹੀਂ ਕੀ ਹੋ ਜਾਣਾ, ਇੱਥੇ ਤਾਂ ਮਾਰੇ ਜਾਵਾਂਗੇ, ਇੱਥੇ ਪਤਾ ਨਹੀਂ ਕਿੱਡਾ ਉਪਦਰਵ ਹੋਏਗਾ, ਇੱਦਾਂ ਮਨ ਵਿੱਚ ਮਾੜੇ ਖਿਆਲ ਲੈ ਕੇ ਡਰ ਗਏ ਹਨ। ਸ਼ੋਰ ਸ਼ਹਿਰ ਕੋ ਭਾਜ ਸਿਧਾਰੇ, ਉਹ ਅਨੰਦਪੁਰ ਸਾਹਿਬ ਛੱਡ ਕੇ ਕਿਤੇ ਹੋਰ ਚਲੇ ਗਏ ਹਨ, ਹੋਰ ਸ਼ਹਿਰਾਂ ਚਲੇ ਗਏ। ਇਹ ਕਥਾ ਮਹਾਰਾਜ ਨੇ ਬਚਿੱਤਰ ਨਾਟਕ ਵਿੱਚ ਵੀ ਲਿਖੀ ਹੈ, ਕਹਿੰਦੇ ਜਿਹੜੇ ਗੁਰੂ ਦੇ ਦੋਖੀ ਸਨ, ਭਾਜ ਵਿਮੁੱਖ ਹਮ 'ਤੇ ਜੇ ਗਏ, ਉਹ ਸਾਨੂੰ ਛੱਡ ਕੇ ਭੱਜ ਗਏ ਚਲੇ ਗਏ। ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਸਨ ਜਿਹੜੇ ਬੇਮੁੱਖ ਸਨ, ਨਾਸਤਕ ਸਨ, ਸ਼ਰਧਾ ਤੋਂ ਹੀਣੇ ਸਨ, ਉਹ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਹੋਰ ਸ਼ਹਿਰਾਂ 'ਚ ਜਾ ਵਸੇ ਹਨ, ਗ੍ਰਾਮਪੁਰ ਮਹਿ ਚਲ ਵਸੇ, ਹੋਰ ਪਿੰਡਾਂ ਸ਼ਹਿਰਾਂ 'ਚ ਚਲੇ ਗਏ ਨੇ, ਅਨੰਦਪੁਰ 'ਚੋਂ ਚਲੇ ਗਏ ਨੇ। ਲਿਖਤ ਲੋਕ ਕਰੇ ਸਭ ਹਾਸੇ, ਲੋਕ ਉਹਨਾਂ ਦੀ ਹਾਸੀ ਕਰਦੇ ਹਨ, ਕਹਿੰਦੇ ਦੇਖੋ ਕਿੰਨੇ ਡਰਪੋਕ ਹਨ, ਕਿੰਨੇ ਗੀਤੀ ਬੁੱਝ ਦਿਲ ਹਨ, ਗੁਰੂ ਦਾ ਸਾਥ ਛੱਡ ਕੇ ਹੋਰ ਸ਼ਹਿਰਾਂ 'ਚ ਜਾ ਵਸੇ ਨੇ। ਕਹੂੰ ਜੀਵ ਕਾ ਹੱਥ ਨਾ ਆਈ, ਤੇ ਫਿਰ ਜਿੱਥੇ ਜਾਂਦੇ ਨੇ ਉੱਥੇ ਰੋਜੀ ਨਹੀਂ ਮਿਲਦੀ। ਮਹਾਰਾਜ ਨੇ ਲਿਖਿਆ ਨਾ, ਜਿਹੜੇ ਗੁਰੂ ਤੋਂ ਬੇਮੁੱਖ ਹੋ ਜਾਂਦੇ, ਜੇ ਆਪਣੇ ਗੁਰ 'ਤੇ ਮੁੱਖ ਫਿਰ ਹੈ, ਇਹਾਂ ਉਹਾਂ ਤਿੰਨ ਕੇ ਗ੍ਰਹਿ ਗਿਰ ਹੈ, ਜੋ ਬਾਬੇ ਕੇ ਦਾਮ ਨਾ ਦਹਿ ਹੈ, ਤਿੰਨ 'ਤੇ ਛੈ ਬਾਬਰ ਕੇ ਲੈ ਹੈ। ਖਾਲਸਾ ਜੀ, ਸੇਵਾ ਜਿਹੜੀ ਮਾਇਆ ਮਹਾਰਾਜ ਨੇ ਦਿੱਤੀ ਹੈ ਨਾ ਸਾਨੂੰ,
ਇਹਦਾ ਦਸਵੰਧ ਗੁਰੂ ਕੇ ਸਿੱਖਾਂ ਨੂੰ, ਸੰਤਾਂ ਭਗਤਾਂ ਨੂੰ, ਲੋੜਵੰਦਾਂ ਨੂੰ, ਗਰੀਬਾਂ ਨੂੰ ਦਿੰਦੇ ਰਿਹਾ ਕਰੋ। ਅਤੇ ਜਿਹੜਾ ਕਹਿੰਦੇ ਗੁਰੂ ਕੇ ਸਿੱਖਾਂ ਨੂੰ ਦਾਨ ਪੁੰਨ ਨਹੀਂ ਨਾ ਦਿੰਦਾ, ਮਾਇਆ ਜੋੜ ਕੇ ਰੱਖਦਾ ਹੈ, ਉਹਦੀ ਫਿਰ ਬਾਬਰ ਕੇ ਲੈ ਜਾਂਦੇ ਹੈ, ਜਾਂ ਤਾਂ ਫਿਰ ਉਹ ਹਸਪਤਾਲਾਂ ਵਿੱਚ ਪੈਸਾ ਖਰਚ ਕਰਦਾ, ਜਾਂ ਕਚਹਿਰੀਆਂ ਵਿੱਚ ਕਰਦਾ, ਜਾਂ ਥਾਣਿਆਂ 'ਚ ਕਰਦਾ, ਉਹ ਫਿਰ ਬਰਬਾਦ ਹੋ ਜਾਂਦਾ। ਅਤੇ ਇਸ ਤਰ੍ਹਾਂ ਮਹਾਰਾਜ ਨੇ ਬਾਣੀ 'ਚ ਬਚਨ ਲਿਖਿਆ, ਜੋ ਬਾਬੇ ਕੇ ਦਾਮ ਨਾ ਦੈ ਹੈ ਤਿੰਨ ਤੇ ਸ਼ਹਿ ਬਾਬਰ ਕੇ ਲੈ ਹੈ, ਬਾਬੇ ਕੇ ਬਾਬਰ ਕੇ ਦੋ ਆਪ ਕਰੇ ਪਰਮੇਸ਼ਰ ਸੋ। ਇਹ ਪਰਮੇਸ਼ਰ ਨੇ ਆਪ ਹੀ ਇਸ ਤਰ੍ਹਾਂ ਦੀ ਰਚਨਾ ਰਚੀ ਹੈ। ਹਾਰੇ ਕਰ ਕਰ ਅਨਕ ਉਪਾਈ, ਅਨੇਕਾਂ ਉਪਾਅ ਕਰ ਕਰਕੇ ਹਾਰ ਗਏ ਹਨ। ਤਿੰਨ ਪਰ ਕੋਪ ਗੁਰਨ ਕੋ ਹੋਵੇ, ਜਿਹੜੇ ਗੁਰੂ ਤੋਂ ਬੇਮੁਖ ਹੋ ਗਏ ਚਲੇ ਗਏ, ਉਹਨਾਂ ਦੇ ਗੁਰੂ ਦੀ ਕਰੋਪੀ ਹੋ ਜਾਂਦੀ ਹੈ। ਲੋਕ ਪਰਲੋਕ ਤਿੰਨੋਂ ਕੋ ਖੋਵੇ, ਉਹਨਾਂ ਦਾ ਲੋਕ ਤੇ ਪਰਲੋਕ ਦੋਵੇਂ ਹੀ ਚਲਾ ਜਾਂਦਾ ਹੈ। ਸਦਾ ਦਰਿਦਰ ਬਸ ਰਹੇ, ਇੱਥੇ ਸੰਸਾਰ ਵਿੱਚ ਵੀ ਦਰਿਦਰ ਹੀ ਰਹਿੰਦੇ, ਗਰੀਬੀ ਭੁੱਖ ਨੰਗ ਵਿੱਚ ਹੀ ਮਰਦੇ ਨੇ। ਮੰਗੇ ਨਹੀਂ ਵਿਰਾਟ ਕਾਲ ਹੈ, ਕੋਈ ਕੌਡੀ ਵੀ ਉਹਨਾਂ ਨੂੰ ਨਹੀਂ ਦਿੰਦਾ, ਮੰਗ ਕੇ ਵੀ ਭੀਖ ਨਹੀਂ ਮਿਲਦੀ, ਜਿਹੜੇ ਗੁਰੂ ਤੋਂ ਬੇਮੁੱਖ ਹੋ ਜਾਂਦੇ ਨੇ। ਜੇ ਪ੍ਰਾਣ ਜਮ ਦੂਤ ਹਰੰਤੇ, ਜਦੋਂ ਇਹ ਸੰਸਾਰ ਤੋਂ ਜਾਂਦੇ ਨੇ, ਪ੍ਰਾਣ ਤਿਆਗ ਕੇ ਉਹਨਾਂ ਜਮਾਂ ਦੀ ਮਾਰ ਖਾਂਦੇ ਨੇ, ਅੱਗੇ ਵੀ ਧੱਕੇ ਇੱਥੇ ਵੀ ਧੱਕੇ ਪੈਂਦੇ ਨੇ। ਨਰਕ ਯਾਤਨਾ ਘਨੀ ਸਹੰਤੇ, ਨਰਕ ਦੇ ਵਿੱਚ ਬੜੀ ਯਾਤਨਾ ਸਹਿੰਦੇ ਨੇ, ਬੜੀ ਪੀੜਾ ਸਹਿੰਦੇ ਨੇ, ਦੁੱਖ ਸਹਿੰਦੇ ਨੇ ਨਰਕਾਂ ਦੇ ਵਿੱਚ। ਜਿਨ੍ਹਾਂ ਤੇ ਲਹੇ ਗੁਰੂ ਮੁਖ ਫੇਰੀ, ਜਿਨ੍ਹਾਂ ਵੱਲੋਂ ਗੁਰੂ ਨੇ ਮੂੰਹ ਫੇਰ ਲਿਆ, ਜਿਹੜੇ ਗੁਰੂ ਤੋਂ ਬੇਮੁਖ ਹੋ ਗਏ ਨੇ, ਜਿਹੜੇ ਗੁਰੂ ਨਾਲੋਂ ਟੁੱਟ ਗਏ ਨੇ। ਪ੍ਰਥਮ ਮਿੱਤਰ ਤਿੰਨ ਬਨ ਹੈ ਬੈਰੀ, ਉਹਨਾਂ ਦੇ ਪਹਿਲੇ ਮਿੱਤਰ ਵੀ ਉਹਨਾਂ ਦੇ ਦੁਸ਼ਮਣ ਬਣ ਜਾਂਦੇ ਨੇ। ਜਿਨ੍ਹਾਂ ਦਾ ਗੁਰੂ ਨਾਲੋਂ ਪ੍ਰੇਮ ਟੁੱਟ ਗਿਆ, ਉਹਨਾਂ ਦੇ ਮਿੱਤਰ ਵੀ ਉਹਨਾਂ ਦੇ ਦੁਸ਼ਮਣ ਬਣ ਜਾਂਦੇ ਨੇ। ਜਹਾਂ ਜੇਵਰੀ ਪਿਖ ਕਰ ਘਲ ਹੈ, ਕਹਿੰਦੇ ਜਿੱਥੇ ਵੀ ਉਹ ਵੇਖ ਕੇ ਰੱਸੀ ਪਾਉਂਦੇ ਨੇ, ਤਹਿ ਤੂਰਨ ਦਾਰਨ ਹੋਇਆ ਬਿਆਲ ਹੈ, ਉਹ ਰੱਸੀ ਦਾ ਹੀ ਸੱਪ ਬਣ ਜਾਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜੇ ਗੁਰੂ ਤੋਂ ਬੇਮੁੱਖ ਹੋ ਜਾਂਦੇ ਨੇ, ਉਹਨਾਂ ਨੂੰ ਰੱਸੀ ਦੇ ਹੀ ਸੱਪ ਡੰਗ ਜਾਂਦੇ ਨੇ, ਭਾਵ ਉਹਨਾਂ ਦਾ ਕੋਈ ਵੀ ਕੰਮ ਸਿੱਧਾ ਨਹੀਂ ਪੈਂਦਾ। ਜੇ ਜੇ ਡਾਲੀ ਪੱਗ ਧਰੋਂ ਸੋਈ ਮੁਰ ਮੁਰ ਜਾਏ, ਜਿਹੜੀ ਜਿਹੜੀ ਡਾਲੀ ਦੇ ਪੈਰ ਧਰਦੇ ਨੇ ਉਹੀ ਡਾਲੀ ਟੁੱਟ ਜਾਂਦੀ ਹੈ। ਜਹਾਂ ਲੇਨ ਹਿਤ ਕੰਚਨ ਤੱਕ ਹੈ, ਜਿੱਥੇ ਕਹਿੰਦੇ ਸੋਨਾ ਵੇਖਦੇ ਵੀ ਸੋਨਾ ਮਿਲੇਗਾ, ਤਤਕਾਲ ਮੂਠ ਹੋਏ ਖਾਕ ਹੈ, ਉੱਥੇ ਮਿੱਟੀ ਬਣ ਜਾਂਦੀ ਖਾਕ ਦੀ, ਜੇ ਸੋਨੇ ਨੂੰ ਹੱਥ ਪਾਉਂਦੇ ਨੇ। ਜੇ ਮਹਾਰਾਜ ਕਹਿੰਦੇ ਜੇ ਸੋਨੇ ਨੂੰ ਹੱਥ ਪਾਵੇ ਤਾਂ ਖੇਹੂ ਸੇਤੀ ਰਲ ਗਿਆ, ਜੇ ਉਹ ਸੋਨੇ ਨੂੰ ਹੱਥ ਪਾਉਂਦੇ ਨਾ, ਉਹ ਸੋਨਾ ਵੀ ਮਿੱਟੀ ਬਣ ਜਾਂਦਾ। ਜਿਹੜੇ ਬੇਮੁੱਖ ਲੋਕ ਹੁੰਦੇ ਨੇ, ਜਿਹੜੇ ਸਨਮੁੱਖ ਹੁੰਦੇ ਨੇ, ਉਹ ਮਿੱਟੀ ਨੂੰ ਹੱਥ ਪਾਉਂਦੇ ਨੇ ਅਤੇ ਸੋਨਾ ਬਣ ਜਾਂਦਾ ਹੈ। ਹਾਂਜੀ, ਦੌਰਤ ਇਹਾਂ ਲਖਾਂ ਮੁੱਦ ਲੈ ਹੈ, ਕਹਿੰਦੇ ਗੁਰੂ ਘਰ ਤੋਂ ਦੌੜ ਜਾਂਦੇ ਨੇ, ਇਹ ਖੁਸ਼ੀ ਸਮਝਦੇ ਨੇ ਵੀ ਅਸੀਂ ਬਾਹਰ ਜਾ ਕੇ ਸੁਖੀ ਹੋਵਾਂਗੇ, ਅਨੰਦਪੁਰ ਤੋਂ ਨਿਕਲ ਚੱਲੀਏ। ਅਨਕ ਭਾਂਤ ਤਹਿ ਸਾਸਨ ਪੈ ਹੈ, ਅੱਗੇ ਜਾ ਕੇ ਹੋਰ ਬੜੀ ਪੀੜਾ ਸਹਿਣੀ ਪੈਂਦੀ ਹੈ, ਹੋਰ ਦੁੱਖ, ਅਨੇਕਾਂ ਪ੍ਰਕਾਰ ਦੇ ਕਸ਼ਟ ਸਹਿਣੇ ਪੈਂਦੇ ਹਨ। ਦੁਖਦਾਇਕ ਹੋਵੇ ਹੈ ਸੁਰ ਸਾਰੇ, ਕਹਿੰਦੇ ਉਸ ਬੰਦੇ ਨੂੰ ਜਿਹੜਾ ਗੁਰੂ ਤੋਂ ਬੇਮੁੱਖ ਹੋ ਜਾਂਦਾ ਹੈ, ਦੇਵੀ ਦੇਵਤੇ ਵੀ ਦੁੱਖ ਹੀ ਦਿੰਦੇ ਨੇ। ਵੈਸੇ ਤਾਂ ਦੇਵੀ ਦੇਵਤੇ ਸੁੱਖ ਦਿੰਦੇ ਨੇ, ਸੂਰਜ ਸੁੱਖ ਦਿੰਦਾ ਹੈ, ਪਾਣੀ ਸੁੱਖ ਦਿੰਦਾ ਹੈ, ਅਗਨੀ ਸੁੱਖ ਦਿੰਦੀ ਹੈ, ਧਰਤੀ ਸੁੱਖ ਦਿੰਦੀ ਹੈ, ਹਵਾ ਸੁੱਖ ਦਿੰਦੀ ਹੈ, ਅੰਨ ਦੇਵਤਾ ਸੁੱਖ ਦਿੰਦਾ ਹੈ, ਸਾਰੇ ਦੇਵਤੇ ਸੁੱਖ ਦਿੰਦੇ ਨੇ ਬੰਦੇ ਨੂੰ। ਪਰ ਸਾਧ ਸੰਗਤ ਜੀ, ਜਿਹੜਾ ਗੁਰੂ ਤੋਂ ਬੇਮੁੱਖ ਹੋ ਜਾਵੇ, ਉਹਨੂੰ ਦੇਵਤੇ ਦੁੱਖ ਦਿੰਦੇ ਨੇ। ਅੰਨ ਉਹਨੂੰ ਪਚਦਾ ਨਹੀਂ, ਸੂਰਜ ਉਹਨੂੰ ਸਾੜਦਾ ਹੈ, ਧਰਤੀ ਉਹਨੂੰ ਵਿਹਲ ਨਹੀਂ ਦਿੰਦੀ ਫਿਰ ਉੱਤੇ ਰਹਿਣ ਨੂੰ। ਇੰਨੀ ਮਾੜੀ ਹਾਲਤ ਹੋ ਜਾਂਦੀ। ਜੋ ਆਪਣੇ ਗੁਰ ਤੇ ਮੁੱਖ ਫਿਰ ਹੈ, ਇਹਾਂ ਉਹਾਂ ਤਿੰਨ ਕੇ ਗ੍ਰਹਿ ਗਿਰ ਹੈ। ਵਿਚਿੱਤਰ ਨਾਟਕ ਦੇ ਵਿੱਚ ਮਹਾਰਾਜ ਨੇ ਸਾਰੀ ਕਥਾ ਲਿਖੀ ਹੈ। ਹਾਂਜੀ, ਜਥਾ ਚੋਰ ਕੋ ਚਹਿ ਸਭ ਮਾਰੇ, ਜਿਵੇਂ ਚੋਰ ਨੂੰ ਸਾਰੇ ਹੀ ਮਾਰਨਾ ਚਾਹੁੰਦੇ ਨੇ, ਚੋਰ ਦਾ ਕੋਈ ਵੀ ਹਾਮੀ ਨਹੀਂ ਬਣਦਾ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀ ਆ ਚੰਗਾ ਕਿਉਂ ਹੋਏ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਹਨਾਂ ਲੋਕਾਂ ਨੂੰ ਜਿਹੜੇ ਗੁਰੂ ਤੋਂ ਬੇਮੁੱਖ ਹੋ ਕੇ ਚਲੇ ਗਏ ਨੇ, ਕੋਈ ਵੀ ਮੂੰਹ ਨਹੀਂ ਲਾਉਂਦਾ। ਚੋਰ ਅਨੰਦਪੁਰ ਕੋ ਜੋ ਗਏ, ਜਿਹੜੇ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਲੇ ਗਏ ਨੇ, ਉਨਕੋ ਦੁਖਦ ਸਗਲ ਥਲ ਭਏ, ਉਹਨਾਂ ਨੂੰ ਹਰ ਥਾਂ ਤੇ ਦੁੱਖ ਹੀ ਦੁੱਖ ਹੈ। ਨਹਿ
ਮੈਂ ਕਿਨਹੂੰ ਕੀਨੋ ਸਨਮਾਨੂੰ। ਉਹਨਾਂ ਨੂੰ ਕਿਸੇ ਨੇ ਆਦਰ ਨਹੀਂ ਦਿੱਤਾ, ਸਨਮਾਨ ਨਹੀਂ ਦਿੱਤਾ, ਜੀ ਆਇਆ ਨਹੀਂ ਆਖਿਆ। ਦੁਖਤ ਛੁਦਤ ਸੇ ਭਏ ਮਹਾਨੂੰ। ਉਹ ਭੁੱਖੇ ਨੰਗੇ ਦੁਖੀ ਹੋ ਕੇ ਬੜੇ ਪਰੇਸ਼ਾਨ ਹੋ ਰਹੇ ਨੇ, ਰੋਟੀ ਤੋਂ ਵੀ ਆਵਾਜ਼ਾਰ ਹੋ ਗਏ ਨੇ। ਥਕਤ ਹੋਏ ਥਿਰ ਕਹਿ ਜਹਿ ਕਹਾਂ। ਔਰ ਥੱਕ ਕੇ ਹਾਰ ਕੇ ਉਹਨਾਂ ਨੂੰ ਕੋਈ ਥਾਂ ਨਹੀਂ ਜਦੋਂ ਮਿਲੀ। ਚਿੰਤਾ ਤੁਰ ਵਿਆਕੁਲ ਮਨ ਮਹਾ। ਬੜੇ ਚਿੰਤਾ ਤੁਰ ਹੋਏ ਨੇ, ਵਿਆਕੁਲ ਹੋਏ ਨੇ। ਔਰ ਅਨੰਦਪੁਰ ਕੋ ਚਲ ਆਏ। ਹਾਰ ਕੇ ਵਾਪਸ ਅਨੰਦਪੁਰ ਨੂੰ ਹੀ ਆਏ ਨੇ ਵੀ ਚਲੋ ਉੱਥੇ ਹੀ ਚੱਲੀਏ, ਹੋਰ ਤੇ ਕਿਤੇ ਟਿਕਾਣਾ ਨਹੀਂ ਮਿਲਿਆ। ਪਰੀ ਵਿਪਤ ਦੀਰਗ ਡਰ ਪਾਏ। ਬੜੀ ਵਿਪਤਾ ਭੋਗ ਕੇ ਡਰ ਕੇ ਤੰਗ ਹੋ ਕੇ ਆਏ ਨੇ। ਹੋਏ ਨਿਰਲਾਜ ਬਸੇ ਹਿਤ ਜੀਵਾ। ਫਿਰ ਇੱਥੇ ਆ ਕੇ ਬੇਸ਼ਰਮਾ ਦੀ ਤਰ੍ਹਾਂ ਆਪਣੀ ਰੋਜੀ ਰੋਟੀ ਲਈ ਫਿਰ ਇੱਥੇ ਹੀ ਵਸੇ ਨੇ। ਲਾਗੇ ਕਰਨ ਆਹਾਰ ਸਦੀਵਾ। ਫਿਰ ਇੱਥੇ ਰੋਟੀ ਮਿਲਣ ਲੱਗ ਪਈ ਹੈ, ਇਹਦਾ ਗੁਰੂ ਦਾ ਘਰ ਹੈ, ਇੱਥੇ ਤਾਂ ਕੋਈ ਭੁੱਖਾ ਮਰਦਾ ਹੀ ਨਹੀਂ, ਇੱਥੇ ਤਾਂ ਹਰ ਇੱਕ ਨੂੰ ਸਾਧ ਸੰਗਤ ਜੀ ਸਹਾਰਾ ਮਿਲਦਾ ਹੈ। ਕਿਤਕ ਬਰਖ ਇਸ ਭਾਂਤ ਬਿਤਾਏ। ਇਸ ਤਰ੍ਹਾਂ ਕਈ ਸਾਲ ਬਤੀਤ ਕੀਤੇ ਹਨ। ਚੁਣ ਚੁਣ ਚੋਰ ਸਬੈ ਗਹਿ ਘਾਏ। ਚੁਣ ਚੁਣ ਕੇ ਸਾਰੇ ਚੋਰ ਮਾਰੇ ਹਨ। ਜੇ ਤੱਕ ਭਾਜ ਸ਼ਹਿਰ ਤੇ ਗਏ। ਜਿਹੜੇ ਸ਼ਹਿਰ ਤੋਂ ਭੱਜ ਗਏ ਹਨ। ਭੁੱਖਤ ਮਰਤ ਫਿਰ ਆਵਤ ਭਏ। ਭੁੱਖੇ ਮਰਦੇ ਫਿਰ ਆ ਗਏ ਹਨ। ਦਿਨ ਪ੍ਰਤ ਅਧਿਕ ਅਧਿਕ ਪ੍ਰਤਾਪਾ। ਗੁਰੂ ਕਲਗੀਧਰ ਦਾ ਪ੍ਰਤਾਪ ਦਿਨੋ ਦਿਨ ਵੱਧਦਾ ਹੀ ਜਾ ਰਿਹਾ ਹੈ। ਵਧੈ ਗੁਰਨ ਕੋ ਦੁਸ਼ਟ ਨਖਾਪਾ। ਤੇ ਦੁਸ਼ਟਾਂ ਦਾ ਨਾਸ ਹੋ ਰਿਹਾ ਹੈ ਤੇ ਗੁਰੂ ਦਾ ਪ੍ਰਤਾਪ ਵੱਧ ਰਿਹਾ ਹੈ। ਕਬਹੂ ਘਨੀ ਸੈਨ ਹੋਏ ਜਾਵੇ। ਕਦੀ ਮਹਾਰਾਜ ਕੋਲ ਫੌਜਾਂ ਬਹੁਤ ਜ਼ਿਆਦਾ ਇਕੱਠੀਆਂ ਹੋ ਜਾਣ ਹਨ। ਰਹੇ ਨਿਕਟ ਚੋਂ ਦਿਸ ਸਿੱਖ ਆਵੇ। ਚਾਰੇ ਪਾਸਿਆਂ ਦੇ ਸਿੱਖ ਆ ਕੇ ਗੁਰੂ ਕੋਲ ਰਹਿੰਦੇ ਆ, ਕੋਈ 2 ਮਹੀਨਿਆਂ ਲਈ, ਕੋਈ 6 ਮਹੀਨਿਆਂ ਲਈ, ਕੋਈ ਸਾਲ ਲਈ ਸੇਵਾ ਸੁੱਖ ਦਾ ਗੁਰੂ ਘਰ ਦੀ। ਕਬਹੂੰ ਆਪਣੇ ਸਦਨ ਸਿਧਾਰੇ। ਤੇ ਕਦੀ ਛੁੱਟੀ ਲੈ ਕੇ ਸਿੱਖ ਆਪਣੇ ਪਰਪਿੰਡਾਂ ਘਰਾਂ ਨੂੰ ਵੀ ਜਾਂਦੇ ਨੇ, ਕਿਉਂਕਿ ਘਰਾਂ ਦੇ ਕੰਮ ਕਾਰ ਵੀ ਦੇਖਣੇ ਆ, ਖੇਤੀਬਾੜੀ ਵੀ ਹੈ, ਬਾਲ ਬੱਚੇ ਵੀ ਹਨ, ਦੁਕਾਨਦਾਰੀ ਹੈ, ਕਿਸੇ ਦੀ ਨੌਕਰੀ ਹੈ, ਜੈਸੀ ਜੈਸੀ ਕਿਸੇ ਦੀ ਵਿਵਸਥਾ ਹੈ ਉਹਦੇ ਮੁਤਾਬਕ ਸਿੱਖ ਆਉਂਦੇ ਔਰ ਜਾਂਦੇ ਰਹਿੰਦੇ ਹਨ। ਸੁਤ ਬਨਤਾ ਕੋ ਨਹੀਂ ਸੰਭਾਰੇ। ਘਰ ਬਾਰ ਦੀ ਜਦੋਂ ਯਾਦ ਆ ਜਾਂਦੀ ਹੈ, ਬੱਚਿਆਂ ਦੀ, ਪਤਨੀ ਦੀ, ਮਾਂ ਬਾਪ ਦੀ, ਫਿਰ ਛੁੱਟੀ ਲੈ ਕੇ ਚਲੇ ਵੀ ਜਾਂਦੇ ਹਨ। ਚਾਕਰ ਕਬਹੂੰ ਘਨੇ ਹੋਏ ਜਾਏ। ਕਦੀ ਮਹਾਰਾਜ ਕੋਲ ਫੌਜ ਵਿੱਚ ਨੌਕਰ ਜ਼ਿਆਦਾ ਭਰਤੀ ਹੋ ਜਾਂਦੇ ਹਨ। ਕਬਹੂੰ ਦਰ ਬੱਲੇ ਘਰਹੂੰ ਸਿਧਾਏ। ਤੇ ਕਦੀ ਤਨਖਾਹ ਲੈ ਕੇ, ਛੁੱਟੀ ਲੈ ਕੇ ਘਰ ਪੈਸੇ ਦੇਣ ਵੀ ਚਲੇ ਜਾਂਦੇ ਹਨ। ਗੁਰ ਕੇ ਸੰਗ ਜੰਗ ਕਬ ਹੋਏ। ਗੁਰੂ ਦੇ ਨਾਲ ਕਦੀ ਜੰਗ ਯੁੱਧ ਹੁੰਦਾ ਹੈ ਤਾਂ ਕਬਹੂੰ ਕਰਹਿ ਸੰਧ ਰਿਪ ਜੋਏ। ਤੇ ਕਦੀ ਦੁਸ਼ਮਣ ਸੰਧੀ ਕਰ ਲੈਂਦੇ ਨੇ, ਕਦੀ ਲੜਾਈ ਕਰਦੇ ਨੇ, ਏਦਾਂ ਦਾ ਵਰਤਾਰਾ ਚੱਲਦਾ ਹੈ। ਕਬਹੂੰ ਅਖੀਰ ਬ੍ਰਿਤ ਕੋ ਕਰੈ। ਕਦੀ ਕਲਗੀਧਰ ਪਾਤਸ਼ਾਹ ਸ਼ਿਕਾਰ ਨੂੰ ਚੜ੍ਹਦੇ ਹਨ। ਦੁੰਦਬ ਵਜੈ ਸੁਭੱਟ ਸੰਗ ਚਰੈ। ਕਹਿੰਦੇ ਨਗਾਰੇ ਵੱਜਦੇ ਨੇ ਭਾਈ ਉਦੇ ਸਿੰਘ ਵਰਗੇ, ਭਾਈ ਜੀਤ ਮਲ, ਭਾਈ ਮਾਰੀ ਚੰਦ ਵਰਗੇ, ਗੰਗਾ ਰਾਮ ਵਰਗੇ, ਬੜੇ ਬੜੇ ਸੂਰਮੇ ਦਇਆ ਰਾਮ ਵਰਗੇ, ਨੰਦ ਚੰਦ ਵਰਗੇ ਯੋਧੇ ਅਤੇ ਹੋਰ ਬੇਅੰਤ ਗੁਰੂ ਦੇ ਲਾਲ ਨਾਲ ਸ਼ਿਕਾਰ ਨੂੰ ਚੜ੍ਹਦੇ ਨੇ। ਮਨ ਭਾਵਤ ਵਿਚਰਤ ਬਹੁ ਕਾਨਨ। ਮਨ ਭਾਉਂਦੇ ਜੰਗਲਾਂ 'ਚ ਸ਼ਿਕਾਰ ਖੇਡਦੇ ਨੇ। ਸਤਰਨ ਤਰਾਸ ਨਾਦ ਸੁਣ ਕਾਨਨ। ਜਦੋਂ ਨਗਾਰਾ ਵੱਜਦਾ ਤੇ ਬੰਦੂਕਾਂ ਦੀ ਕਾੜ ਕਾੜ ਪਹਾੜਾਂ 'ਚ ਗੂੰਜਦੀ ਹੈ ਤੇ ਸ਼ਤਰੂਆਂ ਦੇ ਦਿਲ ਧੜਕੂ ਧੜਕੂ ਕਰਦੇ ਨੇ ਤੇ ਖਾਲਸੇ ਦੇ ਡੌਲੇ ਫਰਕਦੇ ਨੇ। ਰਾਮਨਗਰ ਜੋ ਮਗ ਮਹਿ ਆਵੇ। ਰਸਤੇ ਜੇ ਕੋਈ ਪਿੰਡ ਸ਼ਹਿਰ ਪਹਾੜੀਆਂ ਦਾ ਆਉਂਦਾ ਹੈ, ਲਹਿ ਭੇਟ ਦੇ ਸੀਸ ਨਿਵਾਵੇ। ਉਹ ਲੋਕ ਆਪੇ ਹੀ ਭੇਟਾ ਲੈ ਕੇ ਖਲੋ ਜਾਂਦੇ ਨੇ, ਮਹਾਰਾਜ 10ਵੇਂ ਪਾਤਸ਼ਾਹ ਦੀ ਸਵਾਰੀ ਆ ਰਹੀ ਹੈ, ਕੋਈ ਮਹਾਰਾਜ ਦੇ ਲੰਗਰ ਵਾਸਤੇ ਰਸਤਾ ਬਸਤਾ ਭੇਟਾ ਕਰਦੇ ਨੇ, ਕੋਈ ਘੋੜਿਆਂ ਲਈ ਘਾਹ ਪੱਠਾ ਭੇਟਾ ਕਰਦੇ ਨੇ। ਸੋ ਆਪਣੀ ਰੱਖਿਆ ਕਰ ਲੇਤ। ਜਿਹੜੇ ਖੁਸ਼ੀ ਖੁਸ਼ੀ ਭੇਟਾ ਦੇ ਦਿੰਦੇ ਨੇ, ਰਸਤਾ ਬਸਤਾ ਦੇ ਦਿੰਦੇ ਨੇ, ਉਹ ਆਪਣੀ ਰੱਖਿਆ ਕਰ ਲੈਂਦੇ ਨੇ, ਉਹ ਸਮਝੋ ਆਪਣੇ ਨਗਰ ਨੂੰ ਗੁਰੂ ਪਾਤਸ਼ਾਹ ਦੀ ਸ਼ਰਨ ਪਾ ਕੇ ਬਚਾ ਲੈਂਦੇ ਨੇ। ਕੋ ਸੁਭੱਟ ਤਰਾਸ ਨਹਿ ਦੇਤ। ਗੁਰੂ ਦੀ ਫੌਜ ਉਹਨਾਂ ਨੂੰ ਕੋਈ ਛੇੜਦੀ ਨਹੀਂ, ਕਿਸੇ ਨੂੰ ਧੱਕਾ ਨਹੀਂ ਕਰਦੇ, ਕਿਸੇ ਨਾਲ ਤੰਗੀ ਨਹੀਂ ਕਰਦੇ। ਜਿਹੜਾ ਪ੍ਰੇਮ ਨਾਲ ਘੋੜਿਆਂ ਲਈ ਘਾਹ ਪੱਠਾ ਅਤੇ ਲੰਗਰ ਲਈ ਰਸਤਾ ਬਸਤਾ ਅਤੇ ਬਾਲਣ, ਇਹੀ ਗੁਰੂ ਕੇ ਸਿੱਖਾਂ ਦੀ ਮੰਗ ਹੁੰਦੀ ਹੈ। ਜੋੜਨ ਦੀ ਮੰਗ ਮਹਾਰਾਜ ਨੇ ਰੱਖੀ ਨਹੀਂ, ਲੁੱਟਣ ਦੀ ਮੰਗ ਮਹਾਰਾਜ ਨੇ ਇਸ ਕਰਕੇ ਨਹੀਂ ਰੱਖੀ ਵੀ ਖਾਲਸਾ ਲੁੱਟ ਕੇ ਅਤੇ ਆਪਣੇ ਖਜ਼ਾਨੇ ਭਰੇਗਾ।
बल्कि महाराज ने लुटिया उन्होंने है जेडे साध संगत जी लोगों नू लुटदे सी, गरीबां नू लुट लुट के ते अपने खजाने भरी बैठे सी। उन्हां नू महाराज कहिंदे इन्हां नू लुट के गरीबां नू दिओ। गरीब विचारे प्रशादे तों वी आवाजार ने, जमीना साध संगत जी ये तां बाबे बंदे बहादुर ने जट्टां नू दित्तियां जिमीदारां नू। पहलां ते जमीना जिहड़ियां सन ये सरकार दियां सन, चौधरियां दियां सन, ते पिंडां च जिमीदार मुजेरे सन। एक किला जमीन विचों पांच छे किलो पांच छे क्वांटल हद जिहड़ी कणक निकलती सी, अजकल तां 20-25 क्वांटल निकलती है, क्योंकि जिहड़ी है अजकल बीज बड़े ते होर तरह के सिस्टम आ गए, खादा आ गई। पहला कणक भी थोड़ी निकलनी, फिर वह अठवां हिस्सा जट नूं देना जिमीदार नूं, ते बाकी सत हिस्से सरकार ने चुक के लै जाने। जिमीदारां दे पिंडे ते तां पाण नूं खद्दर दा कुड़ता भी नहीं सी हुंदा, ते विचारे गरीबी च रुलदे सन। चौधरी जिहड़े सन वह माला माल होए पए सन, वह खा खा के लोगों का लहू पी पी के आफरे पए सन। फिर महाराज उन्हां चौधरियां नूं हाथ लांदे है, जिहड़े आपे भेटा देंदे उन्हां नूं ते कुछ नहीं कहिंदे, ते जिहड़े अड़दे आ फिर वह झड़ जांदे हन। अहंकार ते जोई जिहड़े अहंकार के आकड़दे ने भी असीं नहीं देंदे गुरु नूं कुछ भेटा, असीं गुरु नूं की समझदे हाँ, साडे कोल भी फौजां ने, असीं गुरु नूं असीं अपने राजे नूं दईए फिर गुरु नूं दईए, ਇਦਾਂ ਦੀਆਂ ਜਿਹੜੇ ਗੱਲਾਂ ਕਰਦੇ ਨੇ। ਅੱਗੇ ਨਿਕਸਨ ਨਰਮੀ ਹੋਏ, ਅੱਗੋਂ ਦੀ ਆ ਕੇ ਨਹੀਂ ਮਿਲਦੇ, ਨਮਰਤਾ ਨਹੀਂ ਦਿਖਾਉਂਦੇ, ਭੇਟਾ ਕੋਈ ਦਰਸ਼ਨ ਭੇਟਾ ਕੋਈ ਘਾਹ ਪੱਠਾ ਕੋਈ ਰਸਤ ਬਸਤ ਨਹੀਂ ਭੇਟਾ ਕਰਦੇ। ਘਰ ਤੇ ਦੁੱਧ ਦੁਗਧ ਨਿਕਾਰੇ, ਫਿਰ ਉਹਨਾਂ ਨੂੰ ਫਿਰ ਸੋਧਾ ਲਾਇਆ ਲਾਣਾ ਪੈਂਦਾ ਉਹਨਾਂ ਦੇ ਘਰੋਂ, ਫਿਰ ਜੋਧੇ ਜਾ ਕੇ ਦੁੱਧ ਦੀਆਂ ਚਾਟੀਆਂ ਦਹੀਂ ਦੀਆਂ ਚਾਟੀਆਂ ਚੁੱਕ ਲੈਂਦੇ ਹਨ। ਗਹੇ ਛਾਂਗ ਜੇਤਕ ਹੋਏ ਮਾਰੇ, ਜਿੰਨੇ ਕੁ ਬੱਕਰੇ ਹੁੰਦੇ ਨੇ ਉਹ ਵੀ ਲੈ ਆਉਂਦੇ ਨੇ, ਚਟੰਗੇ ਲਿਆ ਕੇ ਝਟਕ ਲੈਂਦੇ ਨੇ। ਖਾਲਸਾ ਜੀ ਅੱਜ ਤਾਂ ਪਿਛਲੇ 50 ਕੁ ਸਾਲਾਂ ਤੋਂ ਖਾਲਸੇ ਪੰਥ ਨੂੰ ਮੂੰਗੀ ਦੀ ਦਾਲ 'ਤੇ ਹੀ ਲਾ ਛੱਡਿਆ ਸਾਰਿਆਂ ਨੇ। ਇਹ ਠੀਕ ਹੈ ਵੀ ਜਿਹੜੇ ਨਾਮ ਜਪਣ ਵਾਲੇ ਸਾਧੂ ਬਿਰਤੀ ਵਾਲੇ ਨਿਰਮਲੇ ਉਦਾਸੀ ਮਹਾਤਮਾ ਉਹਨਾਂ ਨੂੰ ਨਮਸਕਾਰ ਹੈ, ਉਹ ਸਤੋਗੁਣੀ ਭੋਜਨ ਛਕਦੇ ਸੀ, ਨਾਮ ਜਪਦੇ ਸੀ, ਬਾਣੀ ਪੜ੍ਹਦੇ ਸੀ, ਉਹਨਾਂ ਮਹਾਂਪੁਰਸ਼ਾਂ ਨੂੰ ਮਾਸ ਖਾਣਾ ਮਨ੍ਹਾ ਹੈ। ਪਰ ਜਿਹੜਾ ਛੱਤਰੀ ਹੈ, ਜਿਹਨੇ ਯੁੱਧ ਕਰਨਾ, ਸ਼ਸਤਰ ਰੱਖਣੇ ਨੇ, ਜੇ ਉਹ ਵੀ ਸਾਧ ਸੰਗਤ ਜੀ ਕਿਰਪਾਨਾਂ ਪਾ ਕੇ ਵੀ ਮੂੰਗੀ ਦੀ ਦਾਲ ਹੀ ਖਾਣੀ ਹੈ, ਤਾਂ ਫਿਰ ਕਿਰਪਾਨਾਂ ਪਾਉਣ ਦਾ ਕੋਈ ਫਾਇਦਾ ਨਹੀਂ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਸਤਰ ਦਿੱਤੇ ਹੈ। ਸਿੰਘ ਕਹਿੰਦੇ ਬੱਕਰੇ ਖੋਹ ਲੈਂਦੇ ਉਹਨਾਂ ਕੋਲੋਂ ਜਿਹੜੇ ਅੜਦੇ ਆ, ਫਿਰ ਝਟਕਾ ਦਿੰਦੇ ਉਹਨਾਂ ਦੇ ਸਾਹਮਣੇ ਹੀ, ਅਤੇ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਜੇ ਅੱਗੇ ਨੂੰ ਇਹਨਾਂ ਅੱਗੇ ਹੱਥ ਨਾ ਜੋੜੇ ਇਹ ਹੋਰ ਡਾਢੇ ਹੋ ਕੇ ਟੱਕਰਨਗੇ। ਬਾਬੇ ਬੰਦੇ ਬਹਾਦਰ ਦੇ ਡੇਰੇ ਕਲਗੀਧਰ ਪਾਤਸ਼ਾਹ ਜਾਣਗੇ ਜਦੋਂ, ਅਤੇ ਉੱਥੇ ਜਾ ਕੇ ਸਤਿਗੁਰੂ ਪਲੰਘ 'ਤੇ ਬੈਠ ਗਏ, ਅਤੇ ਬਾਬਾ ਬੰਦਾ ਜੀ ਪਰਾਂ ਗਏ ਹੋਏ ਸਨ ਮਾਧੋ ਦਾਸ ਕਿਤੇ ਤਪ ਕਰਨ ਵਾਸਤੇ, ਉਹਦੇ ਚੇਲੇ ਫਿਰਦੇ ਸਨ, ਸਿੰਘਾਂ ਨੇ ਦਰਖਤਾਂ ਦੇ ਪੱਤੇ ਪੁੱਤੇ ਫਲ ਫੁੱਲ ਲਾ ਕੇ ਸਾਰੇ ਛਾਕ ਲਏ। ਭਾਈ ਦਇਆ ਸਿੰਘ ਸਾਹਿਬ ਕਹਿੰਦੇ ਮਹਾਰਾਜ ਦੁਪਹਿਰ ਦਾ ਸਮਾਂ, ਲੰਗਰ ਦਾ ਪ੍ਰਸ਼ਾਦੇ ਦਾ ਕੀ ਦਾਲਾ ਭਾਜਾ ਕੀ ਬਣਾਈਏ, ਲੰਗਰ ਤਿਆਰ ਕਰੀਏ, ਕਿਉਂਕਿ ਭਾਈ ਸਾਹਿਬ ਦਾ ਇਸ਼ਾਰਾ ਵੀ ਉੱਧਰ ਹੀ ਸੀ ਵੀ ਬੰਦੇ ਬਹਾਦਰ ਦੇ ਡੇਰੇ 'ਚ ਚਟੰਗੇ ਬੜੇ ਫਿਰਦੇ ਸਨ। ਬਾਬਾ ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ ਵੀ ਝਟਕ ਦਿਓ ਇਹਨਾਂ ਨੂੰ, ਪੰਜਾਂ ਸੱਤਾਂ ਬੱਕਰਿਆਂ ਨੂੰ ਜਦੋਂ ਤਿਲਕ ਲਾਇਆ ਚਟੰਗੇ ਝਟਕੇ, ਅਤੇ ਉਸੇ ਵੇਲੇ ਜਾ ਕੇ ਉਹਦੇ ਸਾਧਾਂ ਦੇ ਚੇਲਿਆਂ ਨੇ ਜਾ ਕੇ ਬਾਬੇ ਬੰਦੇ ਬਹਾਦਰ ਨੂੰ ਮਾਧੋ ਦਾਸ ਨੂੰ ਦੱਸਿਆ ਵੀ ਤੇਰੇ ਡੇਰੇ ਵੀ ਤਾਂ ਬੜਾ ਪਾਪ ਹੋ ਗਿਆ, ਬੜਾ ਉਪਦਰਵ ਹੋ ਗਿਆ, ਲਹੂ ਲੁਹਾਣ ਕਰ ਦਿੱਤਾ ਡੇਰਾ, ਕੋਈ ਬੜਾ ਤੇਜਸਵੀ ਪੁਰਸ਼ ਆ ਕੇ ਤੇਰੇ ਆਸਣ 'ਤੇ ਬਹਿ ਗਿਆ, ਅਤੇ ਉਹਦੇ ਚਿਹਰੇ ਵੱਲ ਨਹੀਂ ਦੇਖਿਆ ਜਾਂਦਾ, ਬੜਾ ਜਾਹੋ ਜਲਾਲ ਹੈ, ਅਤੇ ਸਾਰੇ ਚਟੰਗੇ ਝਟਕ ਦਿੱਤੇ, ਬੱਕਰੇ ਝਟਕ ਦਿੱਤੇ ਤੇਰੇ, ਅਤੇ ਮਾਧੋ ਦਾਸ ਨੇ ਆਪਣੇ ਵੀਰ ਭੇਜੇ ਵੀ ਜਾਓ ਪਲੰਘਾ ਮੂਧਾ ਕਰ ਦਿਓ। ਪਰ ਕਲਗੀਧਰ ਪਾਤਸ਼ਾਹ ਦੀ ਆਤਮਕ ਸ਼ਕਤੀ ਦੇ ਸਾਹਮਣੇ ਉਹਦੇ ਵੀਰਾਂ ਦਾ ਕੋਈ ਚਾਰਾ ਨਹੀਂ ਚੱਲਿਆ, ਅਤੇ ਜਦੋਂ ਬਾਬਾ ਬੰਦਾ ਆਪ ਆਇਆ ਨਾ, ਮਾਧੋ ਦਾਸ ਆਇਆ, ਕਲਗੀਧਰ ਪਾਤਸ਼ਾਹ ਨੇਤਰਾਂ 'ਚ ਪਾ ਕੇ ਨੇਤਰ ਸਾਰੀ ਸ਼ਕਤੀ ਖਿੱਚ ਲਈ, ਗੋਡਿਆਂ ਭਾਰ ਡਿੱਗਾ, ਕਹਿਣ ਲੱਗਾ ਤੁਸੀਂ ਕੌਣ ਹੋ? ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਤੂੰ ਜਾਣਦਾ ਹੈ। ਕਹਿੰਦਾ ਕੀ ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਹੋ? ਮਹਾਰਾਜ ਕਹਿੰਦੇ ਹਾਂ। ਤੂੰ ਕੌਣ ਹੈ? ਕਹਿੰਦਾ ਮੈਂ ਬੰਦਾ। ਕਿਹਦਾ ਬੰਦਾ? ਤੁਹਾਡਾ ਬੰਦਾ। ਮਹਾਰਾਜ ਕਹਿੰਦੇ ਜੇ ਸਾਡਾ ਬੰਦਾ ਫਿਰ ਬੰਦਿਆਂ ਵਾਲੇ ਕੰਮ ਕਾਰ ਆ, ਰਿੱਧੀਆਂ ਸਿੱਧੀਆਂ ਕਰਾਂ ਮਾਤਾਂ ਦੇ ਕੀ ਚੱਕਰ 'ਚ ਪਿਆ ਹੋਇਆ? ਆ ਤੇਰੇ ਡੇਰੇ 'ਚ ਚਾਰ ਚਟੰਗੇ ਝਟਕੇ ਅਤੇ ਤੇਰਾ ਡੇਰਾ ਪਵਿੱਤਰ ਹੋ ਗਿਆ, ਤੇਰੇ ਲਹੂ ਦੇ ਨਾਲ ਤੇਰਾ ਡੇਰਾ ਮੈਲਾ ਹੋ ਗਿਆ। ਉਹ ਜਿੱਥੇ 7 ਸਾਲ ਅਤੇ 9 ਸਾਲ ਦੇ ਬੱਚੇ ਨੀਹਾਂ 'ਚ ਚਿਣ ਦਿੱਤੇ, ਉਹ ਦੇਸ਼ ਕਿੱਧਰੋਂ ਪਵਿੱਤਰ ਹੈ?
ਜਦੋਂ ਇਹ ਗੱਲ ਸੁਣੀ ਤਾਂ ਕਾਇਆ ਹੀ ਕਲਪ ਕਰ ਦਿੱਤੀ। ਸੋ ਖਾਲਸਾ ਜੀ, ਸ਼ੰਕੇ 'ਚ ਨਹੀਂ ਪੈਣਾ, ਅਸਲ ਜਿਹੜੀ ਖਾਲਸੇ ਦੀ ਮਰਯਾਦਾ ਹੈ ਸਾਡੇ ਗ੍ਰੰਥਾਂ 'ਚ ਲਿਖੀ ਹੋਈ ਹੈ। ਭਾਈ ਸਾਹਿਬ ਸੰਤੋਖ ਸਿੰਘ ਜੀ ਨੇ ਗੁਰਪ੍ਰਤਾਪ ਸੂਰਜ ਦੋਵੇਂ ਪੱਖ ਲਿਖੇ ਹੈ। ਜੇ ਕੋਈ ਮਾਸ ਖਾ ਖਾ ਕੇ ਰਾਕਸ਼ ਬਣਿਆ ਨਾ, ਮਹਾਰਾਜ ਉਹਨੂੰ ਕਹਿੰਦੇ ਨਾ ਭਾਈ, ਇਹ ਮਾਸ ਖਾਣਾ ਛੱਡ ਦੇ, ਤੇਰੀ ਬੁੱਧੀ ਭ੍ਰਿਸ਼ਟ ਕਰ ਦਿੰਦਾ। ਕਿਉਂਕਿ ਜਿਹੜੇ ਮਾਸ ਖਾਂਦੇ ਆ, ਸ਼ਰਾਬਾਂ ਪੀਂਦੇ ਆ, ਵਿਸ਼ੇ ਭੋਗਦੇ ਆ, ਉਹ ਫਿਰ ਰਾਕਸ਼ ਬਿਰਤੀ ਹੋ ਜਾਂਦੀ, ਉਹਨਾਂ ਦੀ ਤਾਮਸੀ ਬਿਰਤੀ ਹੋ ਜਾਂਦੀ ਹੈ। ਇਸ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇਵ ਲੂਤ ਰਾਕਸ਼ ਨੂੰ ਉਪਦੇਸ਼ ਦਿੱਤਾ, ਪ੍ਰਥਮ ਤਜੋ ਆਮਿਖੋ ਖਾਣਾ, ਪਹਿਲਾਂ ਮਾਸ ਖਾਣਾ ਛੱਡ, ਫਿਰ ਤੈਨੂੰ ਗਿਆਨ ਹੋਵੇਗਾ। ਇਸ ਤਰ੍ਹਾਂ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਵੀ ਬਚਨ ਆਉਂਦੇ ਆ, ਦੋਵੇਂ ਤਰ੍ਹਾਂ ਦੇ ਪੱਖ ਆਉਂਦੇ ਆ। ਅਸੀਂ ਇੱਕੋ ਪਲੜੇ ਨੂੰ ਖਿੱਚੀ ਜਾਂਦੇ ਹਾਂ। ਜਿਹੜੇ ਖਾਣ ਵਾਲੇ ਨੇ ਉਹ ਖਾਣ ਦਾ ਹੀ ਪ੍ਰਚਾਰ ਕਰੀ ਜਾਂਦੇ ਧੜਾ ਧੜ, ਵੀ ਜਿਹੜਾ ਮਾਸ ਨਹੀਂ ਖਾਂਦਾ ਉਹ ਸਿੱਖ ਨਹੀਂ। ਅਤੇ ਜਿਹੜੇ ਨਾ ਖਾਣ ਵਾਲੇ ਨੇ ਉਹ ਕਹਿੰਦੇ, ਜਿਹਨੇ ਮਾਸ ਦਾ ਨਾਮ ਹੀ ਲੈ ਲਿਆ, ਵਾਹਿਗੁਰੂ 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 ਵਾਹਿਗੁਰੂ, ਉਹਦਾ ਮੂੰਹ ਹੀ ਜੂਠਾ ਹੋ ਜਾਂਦਾ, ਕੁਰਲੀਆਂ ਕਰੀ ਜਾਂਦੇ ਆ। ਖਾਲਸਾ ਜੀ, ਇੱਦਾਂ ਨਹੀਂ ਹੈ। ਇਹ ਵਿਵੇਕ ਬੁੱਧੀ ਨਾਲ ਜੇ ਤੁਸੀਂ ਸੂਰਜ ਪ੍ਰਕਾਸ਼ ਦੀ ਕਥਾ ਸੁਣੋਗੇ ਤਾਂ ਤੁਹਾਡੇ ਸਾਰੇ ਸ਼ੰਕੇ ਮਿਟ ਜਾਣਗੇ। ਸੋ ਇੱਥੇ ਮਹਾਰਾਜ ਸਾਹਿਬ ਦਾ ਪ੍ਰਸੰਗ ਆ ਰਿਹਾ, ਗਹਿ ਛਾਂਗ ਜੇਤਕ ਹੋਏ ਮਾਰੈ। ਜਿੰਨੇ ਕੁ ਬੱਕਰੇ ਹੁੰਦੇ ਨੇ, ਚੌਧਰੀਆਂ ਦੇ ਪਾਲੇ ਹੁੰਦੇ ਨੇ, ਅਤੇ ਉਹ ਚੌਧਰੀ ਕਹਿੰਦੇ ਅਸੀਂ ਗੁਰੂ ਗੋਬਿੰਦ ਸਿੰਘ ਦੀ ਪਰਵਾਹ ਨਹੀਂ ਕਰਦੇ। ਸਿੰਘ ਕਹਿੰਦੇ ਲਿਆਓ ਫਿਰ ਇਹਨਾਂ ਨੂੰ ਪਰਵਾਹ ਦੱਸਦੇ ਹਾਂ ਕਿਵੇਂ ਕਰੀ ਦੀ ਹੁੰਦੀ ਹੈ। ਲਿਆ ਕੇ ਚਟੰਗੇ ਉਹਨਾਂ ਦੇ ਪਿੰਡਾਂ 'ਚ ਉੱਥੇ ਹੀ ਝਟਕਾ ਕੇ ਬਣਾ ਦਿੰਦੇ ਹਨ। ਜਿਹੜਾ ਲੱਕੜਾਂ ਦਾ ਬਾਲਣ ਦਾ ਢੇਰ ਲਾਇਆ ਹੁੰਦਾ ਉਹ ਵੀ ਚੁੱਕ ਲੈਂਦੇ ਹਨ, ਤੇ ਜਿਹੜਾ ਘੋੜਿਆਂ ਲਈ ਘਾਹ ਪੱਠਾ ਉਹ ਵੀ ਸਿੰਘ ਚੁੱਕ ਲੈਂਦੇ ਹਨ। ਉਹਨਾਂ ਆਕੀਆਂ ਨੂੰ ਫਿਰ ਸੋਧਾ ਲਾਉਂਦੇ, ਉਹਨਾਂ ਦਾ ਵਸ ਨਹੀਂ ਚੱਲਦਾ, ਸਭ ਖੋਹ ਖਾ ਲੈਂਦੇ ਨੇ ਸਿੰਘ ਤੇ ਜਾ ਕੇ ਉਹ ਪੁਕਾਰਾਂ ਕਰਦੇ ਰਾਜਿਆਂ ਦੇ ਕੋਲ, ਰਾਜਾ ਜੀ ਸਾਨੂੰ ਗੁਰੂ ਕੀਆਂ ਫੌਜਾਂ ਲੁੱਟ ਕੇ ਲੈ ਗਈਆਂ ਨੇ, ਬਹੁਤ ਖਾਹੇ ਸੋ ਮਾਰ। ਤੇ ਜਿਹੜੇ ਬੋਲਦੇ ਨੇ ਉਹਨਾਂ ਨੂੰ ਮਾਰ ਵੀ ਪੈਂਦੀ, ਕੁੱਟ ਵੀ ਪੈਂਦੀ, ਸੋਧਾ ਵੀ ਲਾਈਦਾ ਹੈ। ਇਸ ਪ੍ਰਕਾਰ ਗਲਗੀਧਰ ਪਾਤਸ਼ਾਹ ਦਾ ਪੂਰੇ 22 ਧਾਰ ਦੇ ਰਾਜਿਆਂ ਵਿੱਚ ਪ੍ਰਤਾਪ ਛਾ ਗਿਆ ਹੈ, ਤਪ ਤੇਜ ਪੂਰਾ ਹੈ, ਕੋਈ ਸਾਹਮਣੇ ਖੰਘ ਨਹੀਂ ਸਕਦਾ। ਹੁਣ ਸਭ ਰਾਜਨ ਮਨ ਤਰਾਸ ਉਪਾਇਓ, ਸਾਰਿਆਂ ਦੇ ਮਨ ਵਿੱਚ ਭੈ ਪੈਦਾ ਹੋ ਗਿਆ ਵੀ ਜੇ ਕੋਈ ਗੁਰੂ ਕਲਗੀਆਂ ਵਾਲੇ ਨਾਲ ਅੜੇਗਾ ਸੋ ਝੜੇਗਾ। ਸੰਗਤ ਨੇ ਤਾਂ ਵੱਧ ਹੈ ਵਿਸਾਲਾ, ਤੇ ਗੁਰੂ ਕੀਆਂ ਸੰਗਤਾਂ ਦਿਨੋ ਦਿਨ ਵੱਧਦੀਆਂ ਹੀ ਜਾ ਰਹੀਆਂ ਨੇ। ਮਹਾਰਾਜ ਦਾ ਸੰਗਤਾਂ ਦਾ ਆਵਾਜਾਈ ਦਾ ਇਕੱਠ ਬਹੁਤ ਵੱਡਾ ਹੁੰਦਾ ਜਾ ਰਿਹਾ ਹੈ। ਸਤਿਗੁਰੂ ਦਰਸ਼ਨ ਕਰਹਿ ਸੁਖਾਲਾ, ਤੇ ਮਹਾਰਾਜ ਦੇ ਦਰਸ਼ਨ ਕਰਦੇ ਜਿਹਨੂੰ ਸੁਖ ਦਿੰਦੇ ਹਨ ਦਰਸ਼ਨ। ਦੀਪਮਾਲ ਵਿਸਾਖੀ ਜੋਏ, ਦੀਵਾਲੀ ਦਾ ਤੇ ਵਿਸਾਖੀ ਦਾ ਜੋੜ ਮੇਲਾ ਹੁੰਦਾ ਹੈ। ਦਿਨ ਇਤਿਆਦ ਪੁਰਬ ਕੋ ਹੋਏ, ਔਰ ਕਹਿੰਦੇ ਇਤਿਆਦਕ ਜਿਹੜੇ ਸਾਧ ਸੰਗਤ ਜੀ ਗੁਰਪੁਰਬ ਹਨ ਉਹ ਮਨਾਏ ਜਾਂਦੇ ਹਨ, ਦੀਵਾਲੀ ਦਾ ਤੇ ਵਿਸਾਖੀ ਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ, ਗੁਰੂਆਂ ਦੇ ਸ਼ਹੀਦੀ ਦਿਹਾੜੇ, ਗੁਰੂ ਅਰਜਨ ਦੇਵ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ, ਇੱਦਾਂ ਦੇ ਜਿਹੜੇ ਦਿਹਾੜੇ ਹੁੰਦੇ ਨੇ, ਸੰਗਤਾਂ ਦਾ ਜੋੜ ਮੇਲਾ, ਕਥਾ ਕੀਰਤਨ ਹੁੰਦਾ ਰਹਿੰਦਾ ਹੈ। ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ, ਦਰਸ਼ਨ ਕਰਕੇ ਮਨ ਬਾਂਛਤ ਫਲ ਪ੍ਰਾਪਤ ਕਰਦੀਆਂ ਨੇ। ਬੜੇ ਸੋਹਣੇ ਵਸਤਰ ਗਹਿਣੇ ਮਾਇਆ ਭੇਟਾ ਕਰਦੀਆਂ ਨੇ, ਹਥਿਆਰ ਆਦਿ ਵੱਥ ਜਾਲਾ, ਸ਼ਸਤਰ ਘੋੜੇ ਭੇਟਾ ਕਰਦੀਆਂ ਹਨ ਸੰਗਤਾਂ। ਗੁਰੂ ਸਾਹਿਬ ਦੇ ਚਰਨਾਂ ਕੋਲ ਲਿਆ ਕੇ ਭੇਟਾ ਕਰਦੀਆਂ ਨੇ, ਅਨੇਕਾਂ ਪ੍ਰਕਾਰ ਦੀਆਂ ਅਰਦਾਸਾਂ ਕਰਦੀਆਂ ਨੇ। ਕੋਈ ਗੁਪਤੀ ਮਨ ਵਿੱਚ ਹੀ ਅਰਦਾਸ ਕਰਦੇ ਆ, ਦਮੂਹ ਤੋਂ ਨਹੀਂ ਕਹਿੰਦੇ, ਮਨ ਵਿੱਚ ਹੀ ਫੁਰਨਾ ਕਰਦੇ, ਮਹਾਰਾਜ ਸਾਡੀ ਅਰਦਾਸ ਪੂਰੀ ਕਰ ਦੇਣ। ਉਹ ਕਰ ਜੋਰਤ ਬਾਕ ਉਬਾਚੇ, ਤੇ ਕਈ ਮੂੰਹ ਤੋਂ ਬੋਲ ਕੇ ਹੱਥ ਜੋੜ ਕੇ ਕਹਿੰਦੇ, ਮਹਾਰਾਜ ਮੈਨੂੰ ਦੁੱਧ ਪੁੱਤ ਚਾਹੀਦਾ ਹੈ। ਸਗਰੇ ਪਾਏ ਕਾਮਨਾ ਗੁਰਤੇ, ਜੋ ਵੀ ਗੁਰੂ ਘਰ ਚ ਆਉਂਦਾ ਮਨੋਕਾਮਨਾ ਪੂਰੀ ਹੁੰਦੀ ਹੈ। ਕਰਹਿ ਪ੍ਰੇਮ ਪਦ ਪੰਕਜ ਉਰਤੇ, ਔਰ ਗੁਰੂ ਸਾਹਿਬ ਦੇ ਚਰਨਾਂ ਨਾਲ ਪ੍ਰੇਮ ਕਰਦੇ ਹਨ। ਕੇਤਕ ਸੁਮਤ ਭਗਤ ਕੋ ਪਾਵੈ, ਕਈ ਪ੍ਰੇਮਾ ਭਗਤੀ ਸੁਮਤ ਗਿਆਨ ਪ੍ਰਾਪਤ ਕਰਦੇ ਹਨ। ਸਤ ਸੰਗਤ ਮਿਲ ਦਿਵਸ ਬਿਤਾਵੈ, ਤੇ ਸਾਧ ਸੰਗਤ ਚ ਮਿਲ ਕੇ ਸਮਾਂ ਗੁਜ਼ਾਰਦੇ ਹਨ। ਕੀ ਚਿਤ ਕਰਤ ਪ੍ਰੇਮ ਤੇ ਸੇਵਾ, ਕਈ ਪ੍ਰੇਮ ਨਾਲ ਸੇਵਾ ਕਰਦੇ ਹਨ। ਜਿਸ ਤੇ ਰੀਝੈ ਸ੍ਰੀ ਗੁਰੂ ਦੇਵਾ, ਜਿਸ ਤੋਂ ਸਤਿਗੁਰੂ ਪ੍ਰਸੰਨ ਹੁੰਦੇ ਹਨ। ਕਰਾਮਾਤ ਆਦਿਕ ਸਭ ਪਾਏ, ਔਰ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀ, ਕਰਾਮਾਤ ਵੀ ਮਿਲਦੀ ਗੁਰੂ ਘਰ ਤੋਂ।
जैसी जैसी कोई सेवा करेगा साधना करेगा रिद्धियां सिद्धियां भी सिखां दे विच हुंदियां ने। साध संगत जी कला गुरु ही करामाती नहीं है, गुरु दे दा कुत्ते भी करामाती हो गए। आखो सतनाम श्री वाह, जिन्हां नूं बल दिता उन्हां दे बचनां च अज भी सत्ता सच्चे पातशाह दे सिख ऐसे जिहड़े मार के जवा दिंदे हन। ਇਹ ਗੁਰੂ ਨਾਨਕ ਦੀ ਕਲਾ ਹੈ, ਪਰ ਇਹ ਆ ਵੀ ਗੁਪਤ ਰੱਖਦੇ ਹਨ, ਆਪਣੀ ਸ਼ਕਤੀ ਨੂੰ ਜ਼ਾਹਰ ਨਹੀਂ ਹੋਣ ਦਿੰਦੇ। ਗੁਰੂ ਘਰ ਤੋਂ ਸਾਰੀਆਂ ਦਾਤਾਂ ਮਿਲਦੀਆਂ ਹਨ, ਬ੍ਰਹਮ ਗਿਆਨ ਮੈਂ ਰਹਿ ਲਿਵ ਲਾਏ, ਬ੍ਰਹਮ ਗਿਆਨ 'ਚ ਲਿਵ ਲਾ ਕੇ ਰੱਖਦੇ ਹਨ ਬ੍ਰਹਮ ਗਿਆਨੀ ਗੁਰਸਿੱਖ। ਸਤਰ ਮਿੱਤਰ ਮੈਂ ਬਿਰਤੀ ਸਮਾਨਾ, ਇਹੋ ਜਿਹੇ ਮਹਾਂਪੁਰਸ਼ ਹਨ, ਸਤਰੂ ਮਿੱਤਰ ਸਮਾਨ ਬਿਰਤੀ ਹੈ। ਜੇ ਕੋਈ ਉਹਨਾਂ ਦਾ ਦੁਸ਼ਮਣ ਹੈ ਤਾਂ ਵੀ ਉਹਨਾਂ ਨੂੰ ਪਰਮੇਸ਼ਰ ਦਿਸਦਾ ਹੈ, ਜੇ ਕੋਈ ਮਿੱਤਰ ਹੈ ਤਾਂ ਵੀ ਉਹਦੇ ਵਿੱਚ ਪਰਮੇਸ਼ਰ ਦਿਸਦਾ ਹੈ। ਛਤਰ ਮਿੱਤਰ ਜਾਂ ਕਹਿ ਏਕ ਸਮਾਨ ਹੈ, ਇਹੋ ਜਿਹੀ ਬਿਰਤੀ ਹੈ। ਰਾਚੇ ਏਕ ਰੰਗ ਤਜ ਨਾਨਾ, ਨਾਨਾ ਪ੍ਰਕਾਰ ਦੀ ਮਾਇਆ ਦੇ ਰੰਗਾਂ ਨੂੰ ਛੱਡ ਕੇ ਇੱਕ ਬ੍ਰਹਮ ਦੇ ਰੰਗ ਵਿੱਚ ਰੰਗੇ ਗਏ ਹਨ। ਕੋ ਕੋ ਗਿਣੀਐ ਤਰੇ ਅਨੇਕ, ਆਹਾ ਕਲਗੀਆਂ ਵਾਲੇ ਪਾਤਸ਼ਾਹ ਬਾਜਾਂ ਵਾਲੇ ਸਤਿਗੁਰੂ ਕਿੰਨੇ ਕੁ ਤਾਰ ਦਿੱਤੇ ਹਨ, ਕੌਣ ਗਿਣਤੀ ਕਰ ਸਕਦਾ। ਤਾਰੇ ਗਿਣੇ ਜਾਤ ਤੇਰੇ ਤਾਰੇ ਨਾ ਗਿਣਾਤ ਹੈ, ਪੱਥਰ ਵੀ ਤਾਰ ਦਿੱਤੇ, ਮਾਛੀਵਾੜੇ ਦੇ ਕੰਢੇ ਵੀ ਤਾਰ ਦਿੱਤੇ, ਸੱਚੇ ਪਾਤਸ਼ਾਹ ਮਹਾਰਾਜ ਪਸ਼ੂ ਪ੍ਰੇਤ ਮੁਗਤ ਕੋ ਤਾਰੇ, ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸਰਣਾਈ ਸਦਾ ਸਦਾ ਬਲਿਹਾਰੀ। ਭੋਜਨ ਉਭਰੇ ਪਾਏ ਬਵੇਕ, ਮਹਾਰਾਜ ਤੋਂ ਬ੍ਰਹਮ ਗਿਆਨ ਪ੍ਰਾਪਤ ਕਰਕੇ ਭਵ ਸਾਗਰ ਤੋਂ ਪਾਰ ਲੰਘ ਗਏ, ਤਤ ਬੇਤੇ ਬ੍ਰਹਮ ਗਿਆਨੀ ਬਣ ਗਏ। ਸਿੱਧਾਂ ਸਰਬ ਪਾਏ ਆਨੰਦੇ, ਸਭ ਰਿਧੀਆਂ ਸਿੱਧੀਆਂ ਪ੍ਰਾਪਤ ਕਰਕੇ ਆਨੰਦਿਤ ਹੋ ਗਏ।